अज आप एंड टाइम दे जड़ी सिख्या या अंतले समय दे बारे विच बाइबल जो सिखाउंदा या जब पो सिखांगे हालेलुया। पिछले संडे किन्ने जने नहीं आए सीगे, वफादारी दे नाल हाथ खड़े कर दो, बहुत वफादार है तुसी परमेश्वर दे प्रति, छुट्टियां मार मार के वफादारी नू प्रगट कर दे हो परमेश्वर दे अगे। जेड़ी टीचिंग पिछले संडे दित्ती गई सी, जे तुहाडे कोई जान सियाण वाला है गया तो उहदे कोलों नोटिस जरूर लै लियो, वो आए तो जरूर नोट कर लियो, वेले क वेले तुहाडे काम आउणगियां। तो छुट्टियां मारनियां हुण बंद कर दियो, हुण वो टाइम आ गया है जदों बाकी दे कम्मां तों छुट्टियां लैके परमेश्वर की हजूरी दे विच गोडे टेक के जाण, परमेश्वर के घर दे विच हुम हम आके पहुंचिया जावे। हुण वो समा शुरू हो चुकिया है जिहदा अलार्म बड़ी समय तो बड़े लंबे समय तो खड़क रहा सीगा कि अंतले समय च ये होगा, अंतले समय दे विच इदां होगा, ते हुण अंतले समय आ गए आ, वो शुरू हो चुके आ। जिहड़े अंतले समय दा जिहड़े सच्ची मुच्ची दे मसीह लोक आ, वो बड़ी बेसबरी दे नाल इंतजार करदे सी, ते वो अंतले समय आ गए आ, बेशक वह भयानक आ। पर मैं इदां देखदी हाँ बाइबल दे हिसाब दे नाल के अंतले जिहड़े समय आ वो साडे लई भयानक नहीं आ। जिस इम्तिहान दे विचों निकल के साडी प्रमोशन हो जाए, सानू उच्चा अहुदा मिल जाए, वो इम्तिहान माड़ा नहीं हुंदा, वो साडे फायदे लई हुंदा है। ते जेड़ी टेम्पटेशन संसार दे विच आ, जेड़ा जेड़ी अजमाइश जेड़ा सताओ संसार दे विच आ, ये साडे सुधार दे लई आ। बहुत सारिया चीजां साडे सीखण दे लई आ, सानू परमेश्वर जी सिखाउणा चाहुंदे आ। इसलिए परमेश्वर का धन्यवाद करो और अपनी प्रार्थनावां दे विच कहिंदे रहो कि पवित्र आत्मा दे वसीले पिता साडा नरमाई दे नाल सुधार करो और सभना गल्लां दे विखे साडी अगवाई करो। हालेलुया। आओ आपां देखदे हां दूजा तिमोथियस पवित्र बाइबल दे विचों नवे नेम दे विच, दूजा तिमोथियस उहदा 3 नंबर अध्याय उहदी 1 तो 5 नंबर पंक्ति दे विच देखांगे। पर ए जान छड भई अंत दिया दिनों विच भैड़े समय आ जाणगे, क्यों जो मनुख आप स्वार्थी माया दे लोभी शेखीबाज हंकारी कुफर बकण वाले मापिया दे अण आग्ञाकार ना शुकरे अपवित्र निर्मोह पत्थर दिल पराई निंदिया करन वाले असंजमी करड़े नेकी दे वैरी नमक हराम काले कुमंडी परमेश्वर दे नहीं सगों भोग बिलास दे प्रेमी होणगे। भगती दा रूप धार के भी ओदी शक्ति दे इनकारी होणगे, तू इना तो भी परे रहो। वचन इदां दसदा के एंडले टाइम दे विच मनुख इदां दे होणगे जिदां दे आपां पढ़े आ। ते हुण तुहानूं इदां दे नहीं लभदे, चार चुफेरा इन्हां नाल ही तां भरिया आ, पत्थर दिल लोकां दे नाल, नमक हराम लोकां दे नाल, जेड़े किसे दे गुण नूं भुल जांदे आ उहनां दे नाल, दिल दे करड़ियां दे नाल, ना शुक्रियां दे नाल, विपचारियां दे नाल, झगड़ालूआं दे नाल, माया दे लोभियां दे नाल, शेखीबाज
जेडे फुकरिया गल्लां करदे आ उन्हां दे नाल कुमंडियां दे नाल कुफर पकण वालियां दे नाल जेडे गलत शब्द बोलदे आ निर्मोह जिन्हां दे अंदर प्रेम है नहीं गा कोई मोह ही है नहीं गा जेडे नेकी दे वैरी आ भी जेड़ा चंगा काम करदा उहदे विरोध च खड़े हो जाओ ना तो चंगा काम करना ते ना किसे नूं करन देना जेड़े नेकी दे वैरी आ असंजमी जिन्हां नूं किसे तरह की कोई सैटिस्फैक्शन है नहीं संजम ही है नहीं उन्हां दे अंदर काड़ी टुट गई उन्हां दी तुहानूं लगदा इदां दे संसार विच लोक हैगे कि नहीं कि संसार ही इदां दे लोकां दा हो गया उच्ची दिनी बोलो संसार ही इदां दे लोकां दा हो गया फिर की कहिंदा इह लोकी परमेश्वर दे प्रेमी नहीं आ इह भोग विलास दे प्रेमी आ उस तो भी खतरनाक रूप की आ कहिंदा भगती दा रूप धार के समझदार कन्न खोल के समझण ते सुणन कहिंदा भगती दा रूप धार के ओदी शक्ति दे इनकारी होणगे एक पासे कहणगे असीं रब नूं मन्नदे आ दूजे पासे कहणगे रब इह नहीं कम कर सकदा सैंस नहीं इदां मन्नदी रूप कहिड़ा धारिया होऊगा भगतां वाला परमेश्वर दे चाहण वालियां वाला परमेश्वर दे मन्नण वालियां वाला पर परमेश्वर दे कम्मां ते यकीन नहीं करनगे ओदी शक्ति दे उत्ते भरोसा नहीं रखणगे कहणगे सैंस इदां कहिंदी आ विज्ञान इदां कहिंदा आ इदां हो नहीं सकदा रब इदां कर नहीं सकदा ते अगों पिछों उहनां नूं पुछो तुसीं कौण आ असीं भगत आ ਇਹ ਮੈਂ ਨਹੀਂ ਕਹਿੰਦੀ ਵਚਨ ਕਹਿੰਦਾ ਕਹਿੰਦਾ ਭਗਤੀ ਦਾ ਰੂਪ ਧਾਰ ਕੇ ਵੀ ਉਹਦੀ ਸ਼ਕਤੀ ਦੇ ਇਨਕਾਰੀ ਹੋਣਗੇ ਇਹਨਾਂ ਤੋਂ ਵੀ ਪਰੇ ਰਹੋ ਜਿਹੜੇ ਇਹੋ ਜਿਹੇ ਲੋਕ ਤੁਹਾਡੀ ਸੰਗਤ ਦੇ ਵਿੱਚ ਆ ਜਾਂ ਅਗਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਬਹੁਤ ਦੇਖਦੇ ਜਾਂ ਸੁਣਦੇ ਆ ਜਿਹੜੇ ਦੇਖਣ ਨੂੰ ਧਾਰਮਿਕ ਲੱਗਦੇ ਆ ਜਿਹੜੇ ਦੇਖਣ ਨੂੰ ਭਗਤ ਜਾਪਦੇ ਆ ਜਿਹੜੇ ਦੇਖਣ ਨੂੰ ਉਹਨਾਂ ਨੇ ਇੱਕ ਵਿਸ਼ੇਸ਼ ਰੂਪ ਧਾਰਿਆ ਆ ਕਿ ਰੱਬ ਸਾਡਾ ਆ ਪਰ ਉਹ ਪਰਮੇਸ਼ਵਰ ਦੀ ਸ਼ਕਤੀ ਦੇ ਵਿਰੋਧ ਵਿੱਚ ਆ ਪਰਮੇਸ਼ਵਰ ਦੇ ਕੰਮਾਂ ਦੇ ਵਿਰੋਧ ਬੋਲਦੇ ਆ ਪਰਮੇਸ਼ਵਰ ਦੇ ਸੁਭਾਅ ਦੇ ਵਿਰੋਧ ਬੋਲਦੇ ਆ ਪਰਮੇਸ਼ਵਰ ਦੀ ਬਾਣੀ ਦੇ ਵਿਰੋਧ ਬੋਲਦੇ ਆ ਜਿਹੜੇ ਅਲੌਕਿਕ ਚੀਜ਼ਾਂ ਨੂੰ ਨਹੀਂ ਮੰਨਦੇ ਇਹੋ ਜਿਹਿਆਂ ਨੂੰ ਨਾ ਸੁਣਨਾ ਆ ਨਾ ਇਹੋ ਜਿਹਿਆਂ ਦੇ ਨਾਲ ਖਾਣਾ ਪੀਣਾ ਆ ਨਾ ਉੱਠਣਾ ਬਹਿਣਾ ਆ ਵਚਨ ਕਹਿੰਦਾ ਕਹਿੰਦਾ ਇਹੋ ਜਿਹਿਆਂ ਤੋਂ ਪਰੇ ਰਹੋ ਕਿਉਂ ਵਚਨ ਤੁਹਾਨੂੰ ਇਹੋ ਜਿਹਿਆਂ ਤੋਂ ਪਰੇ ਰਹਿਣ ਦੇ ਲਈ ਕਹਿੰਦਾ ਆ ਉਹ ਲੋਕੀ ਤੁਹਾਡੇ ਵਿਸ਼ਵਾਸ ਨੂੰ ਵਿਗਾੜ ਦੇਣਗੇ ਥੋੜਾ ਜਿਹਾ ਖਮੀਰ ਸਾਰੀ ਤੋਣ ਨੂੰ ਖਮੀਰਾ ਕਰ ਦਿੰਦਾ ਆ ਕੋਈ ਇਹੋ ਜੀ ਗੱਲ ਤੁਹਾਡੇ ਜ਼ਿਹਨ ਦੇ ਵਿੱਚ ਵੈਰੀ ਨੇ ਪਾ ਦਿੱਤੀ ਕਿ ਇਹ ਬੰਦਾ ਤਾਂ ਵਾਕਿਆ ਸਹੀ ਕਹਿੰਦਾ ਇਦਾਂ ਕਿੱਦਾਂ ਹੋ ਸਕਦਾ ਆ ਉਹ ਛੋਟੀ ਜੀ ਗੱਲ ਨੇ ਤੁਹਾਡੀ ਪਿਛਲੀ ਸਾਰੀ ਕੀਤੀ ਕਤਰੀ ਖੂਚ ਪਾ ਦੇਣੀ ਆ ਤੁਹਾਡੀ ਸਾਰੀ ਮਿਹਨਤ ਵਿਅਰਥ ਹੋ ਜਾਣੀ ਆ ਤੁਹਾਡਾ ਸਾਰਾ ਵਿਸ਼ਵਾਸ ਜਿਹੜਾ ਗਵਾਹੀਆਂ ਸੁਣਨ ਦੇ ਨਾਲ ਵਚਨ ਸੁਣਨ ਦੇ ਨਾਲ ਤੁਹਾਡੇ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਕੀਤੇ ਹੋਏ ਕੰਮਾਂ ਦੇ ਦੁਆਰਾ ਬਣਿਆ ਆ ਜਦੋਂ ਤੁਸੀਂ ਬੇਵਿਸ਼ਵਾਸੀਆਂ ਦੇ ਵਿੱਚ ਬੈਠੋਗੇ ਉਹਨਾਂ ਲੋਕਾਂ ਦੇ ਵਿੱਚ ਬੈਠੋਗੇ ਜਿਹੜੇ ਪਰਮੇਸ਼ਵਰ ਦੇ ਕੰਮਾਂ ਨੂੰ ਮੰਨਦੇ ਨਹੀਂ ਆ ਪਰ ਉਹਨਾਂ ਨੇ ਸਿਰਫ ਲਿਬਾਸ ਹੀ ਪਰਮੇਸ਼ਵਰ ਦੇ ਲੋਕਾਂ ਵਾਲਾ ਪਾਇਆ ਆ ਇਸ ਲਈ ਕਿ ਉਹ ਲੋਕਾਂ ਨੂੰ ਭਰਮਾ ਸਕਣ ਜਦੋਂ ਤੁਸੀਂ ਇਹੋ ਜਿਹਿਆਂ ਦੇ ਨਾਲ ਉੱਠੋ ਬੈਠੋਗੇ ਤੁਹਾਡਾ ਆਪਣਾ ਵਿਸ਼ਵਾਸ ਵੀ ਖਰਾਬ ਹੋ ਜਾਊਗਾ ਇਸ ਲਈ ਵਚਨ ਕਹਿੰਦਾ ਇਹੋ ਜਿਹਿਆਂ ਤੋਂ ਪਰੇ ਰਹੋ ਭੈੜੇ ਸਮੇਂ ਆ ਚੁੱਕੇ ਆ ਕਹਿੰਦਾ ਅੰਤਲੇ ਦਿਨਾਂ ਦੇ ਵਿੱਚ ਸਮੇਂ ਜਿਹੜੇ ਆ ਭੈੜੇ ਹੋਣਗੇ ਤੇ ਹੁਣ ਨਿਊਜ਼ ਚੈਨਲ ਲਾ ਲਓ ਉੱਥੇ ਖੁਸ਼ੀ ਦੀਆਂ ਖਬਰਾਂ ਕੌਣ ਸੁਣਾਉਂਦਾ ਆ ਇੱਧਰੋਂ ਆਏ ਫਲਾਨੇ ਨੂੰ ਵੱਢ ਗਏ ਇੱਧਰੋਂ ਆਏ ਫਲਾਨੇ ਨੂੰ ਮਾਰ ਗਏ ਰੇਪ ਦੀਆਂ ਨਿਊਜ਼ ਆ ਛੋਟੇ ਛੋਟੇ ਬੱਚਿਆਂ ਦੇ ਨਾਲ ਰੇਪ ਹੋ ਰਹੇ ਆ ਇਹ ਭੈੜੇ ਸਮੇਂ ਨਹੀਂ ਤਾਂ ਕੀ ਆ ਰਿਸ਼ਤੇ ਤਾਰ ਤਾਰ ਹੋ ਚੁੱਕੇ ਆ ਇਹ ਭੈੜੇ ਸਮੇਂ ਨਹੀਂ ਤਾਂ ਕੀ ਆ ਬੱਚੇ ਮਾਂ ਪਿਓ ਦਾ ਕਤਲ ਕਰ ਰਹੇ ਆ ਇਹ ਭੈੜੇ ਸਮੇਂ ਨਹੀਂ ਤਾਂ ਕੀ ਆ ਪਰਮੇਸ਼ਵਰ ਦੇ ਨਾਂ ਤੇ ਲੜਾਈਆਂ ਹੋ ਰਹੀਆਂ ਇਹ ਭੈੜੇ
चुके हैं। सुचेत होवो, वचन सानू अवेयर कर रहा है। और इन्हां समयां दे विच कितना बने रहना है, कितना कायम खड़े रहना, कितना अपने विश्वास की राखी करनी है, कितना परमेश्वर दे नाल प्रीत दे विच बने रहना, अपने प्रीत नूं ठंडे होण तों कितना बचाउणा है, अपने आप नूं उन्हां चीजां की तैयारी करनी शुरू करो। हुण हासियां मशकूलियां वाले दिन खत्म हो गए, भी कोई नहीं अजे बहुत समा पिया है। जेड़ा बंदा जिद्दण मर जांदा उहदे लई सारा समा उद्दण ही खत्म हो जांदा है। उस दिन की वेट ना करो जिद्दण धरती वलेटवीं पोथी दे वांग जिहड़ी इकट्ठी कर दित्ती जाऊगी। जिस बंदे दे स्वास खत्म हो गए उहदे लई सारी धरती खत्म होगी उसे दिन। और कोई बंदा नहीं जानता कि उहदे कोले समा कितना बाकी है। यह परमेश्वर ने एक बहुत बड़ा भेद है जिहड़ा परमेश्वर ने सिर्फ अपने तक सीमित रखिया है, किसी उत्ते प्रगट नहीं किया। किन्ने लोगों नूं तुसीं जानदे होवोंगे, किन्ने लोगों नूं असीं जानदे आ कि उह हसदे खेडदे सी, खाधा पीता उहनां ने कहा घबरा आया ते चलो जी बंदा खत्म। सुत्ता सी सवेर नूं उठिया नहीं, सवेरे किते होर जाण दा उहने प्लान भी किया सी। रात नूं गड्डी तेल तेल भरवाया गड्डी दी टैंकी दे विच कि सवेर नूं आपां फलाने थां जाणा आ, ते उहदी अपनी मशीनरी जिहड़ी उह रुक गई, उहदे लई तां उदों ही सारा कुछ खत्म हो गया। इह ना उड़ीको कि कल आऊगा, अज ही इसे घड़ी इहनूं अपने लई लाहेवंद बना लो, क्योंकि समा किसे दा इंतजार नहीं करदा। इह बेलगाम घोड़े दे वांग भज्जा जांदा है। इसलिए जेडे करैक्टर तुसीं इह वाले सुने आ इहनां नूं घरे जाके पढ़िओ, ते जिन्हां दे विच तुहानूं इह करैक्टर नज़र आउण अपने आप नूं उहनां तों थोड़ा बचा के रखिओ, ते अपने विच इस करैक्टर नूं आउण ना दिओ। बपतिस्मा की आ, आ सारियां चीजां एक आम इंसान दे विच थोड़ी थोड़ी मात्रा विच पाईआं ही जांदियां आ, बाय ब्लड ट्रांसफर होईआं आ, जेनेटिक आ, जीन्स आ साडे अंदर इन्हां चीजां दे। पर जदों बपतिस्मा लिया जांदा आ, एक इंसान जदों पानी दे अंदर जांदा आ, तां उह एक आत्मक रीति दे नाल अपने मन दे अंदर इह विश्वास करदा आ, और शरीरक क्रिया दे नाल इह दर्शा रिहा आ कि आ सारियां चीजां जिहड़ियां मेरे करैक्टर दे विच सी उह इंसान खत्म हो रिहा आ, उह दब्बिया जा रिहा, उह इह जिहड़ा पाणी आ इह उस पुराने जीवन दी कबर आ। ते जदों उह पाणी चों बाहर आउंदा आ उदों उह इक नवें सिरों जन्मिया होया इंसान आ जिहदे विच आ चीजां नहीं होणियां चाहीदियां। इसलिए बपतिस्मा लिया जांदा आ कि पुराणी इंसानियत दे विच मरना ते नवीं इंसानियत दे विच जन्म लेना। और डिक्लेयर करना कि मैं मर चुकिया, जिदा तुसी मुर्दे नूं बिना साड़िया बिना दब्बिया बिना रोड़िया रख नहीं सकते, डेड बॉडी नूं तुसी रख नहीं सकते, उहदा कुछ ना कुछ तुहानूं करना ही पैंदा है। इसे तरह पुराने इंसानियत नूं तुसी नाल कैरी नहीं कर सकते, नहीं तो उहदी सड़ेहान उहदा मुश्क उहदी बैड स्मेल तुहाडे जीवन नूं बर्बाद कर दूगी। इसलिए उस पुरानी इंसानियत नूं बपतिस्मे दे पानी दे हेठां दफन किया जाता है। और जदों इंसान बाहर आउंदा उस पुरानी इंसानियत तों बिना हुंदा या हो और एक नवा इंसान बनता, इसलिए बपतिस्मा लिया जाता है। और जदों तक
ਕਿਸੇ ਨੂੰ ਪਤਾ ਨਹੀਂ ਹੈ ਕਿ ਬਪਤਿਸਮਾ ਕਿਉਂ ਹੁੰਦਾ ਉਹ ਓਨੀ ਦੇਰ ਤੱਕ ਬਪਤਿਸਮਾ ਲਵੇ ਨਾ ਤੁਹਾਡੇ ਮਨ ਦਾ ਬਪਤਿਸਮਾ ਹੋਣਾ ਸਰੀਰ ਦੇ ਬਪਤਿਸਮੇ ਦੇ ਨਾਲੋਂ ਪਹਿਲਾਂ ਜ਼ਰੂਰੀ ਆ ਬਹੁਤ ਸਾਰੇ ਲੋਕ ਆ ਉਹਨਾਂ ਨੇ ਸਰੀਰਕ ਬਪਤਿਸਮਾ ਲਿਆ ਹੋਇਆ ਆ पर ने मन के अंदर हाले पुराने इंसान नू जिंदा ही रखिया है वो उस डेड बॉडी नू चक्की फिरदे आ उन्हां दे अंदरों वो बैड स्मेल और मुश्क आउंदा आ उस मुर्दे दा जेड़ा पुराना इंसान है कई बारी वो चंगी गल कर रहे हुंदे आ पर फिर भी उन्हां दी चंगी गल चो गंदी दुर्गंध आ रही हुंदी आ क्योंकि उन्होंने हाले मुर्दे नू दफन नहीं किया इसलिए अपने बच्चों नू बपतिस्मे दे बारे में सिखाओ जिन्होंने बपतिस्मा लिया अपने परिवार नू सिखाओ कि बपतिस्मा की है बपतिस्मा जिहड़ा दूजा तिमोथियुस उहदा आपां 3 नंबर अध्याय पढ़िया आ उहदी 1 तों 5 नंबर पंक्ति विच आ सारियां चीज़ां तों आजादी प्राप्त करनी ही बपतिस्मा आ परमेश्वर दे सुभाव विच जन्म लेना बपतिस्मा आ और उस प्रक्रिया नू शरीरक तौर ते पूरियां करना परमेश्वर दे हुक्म नू मनना जल दे विच दफन होना और जल तो और आत्मा तो जन्म लेना बपतिस्मा है आओ आप देख दे दूजा तिमोथियुस ओदा 3 नंबर अध्याय ओदी 12 ते 13 नंबर पंक्ति दे विच किंदा हां सबे जिन्ने मसीह यीशु विच भगती नाल उमर कटनी चाहुंदे हन सो सताए जाणगे पर दुष्ट मनुख अते शलिये धोखा दिंदे अते धोखा खांदे बुरे तो बुरे हुंदे जाणगे सताव किन्ना लोकां ते आ रहा है पता किसे नू उच्ची बोल दो फिर मसीह लोकां ते कहिंदा सबे जिन्ने मसीह विच मसीह यीशु विच भगती नाल उमर कटनी जाणगे ਉਹ ਸਤਾਏ ਜਾਣਗੇ ਦੇਖੋ ਅਗਰ ਅਸੀਂ ਤੁਹਾਨੂੰ ਧੋਖੇ ਵਿੱਚ ਰੱਖਾਂਗੇ ਸਾਡਾ ਲੇਖਾ ਜੋਖਾ ਖਰਾਬ ਹੋਊਗਾ ਤੇ ਬਚਨ ਦੇ ਵਿੱਚ ਲਿਖਿਆ ਕੀ ਲਾਭ ਆ ਮਨੁੱਖ ਨੂੰ ਜੇ ਉਹ ਸਾਰੀ ਦੁਨੀਆ ਨੂੰ ਤੇ ਕਮਾ ਲਵੇ ਤੇ ਆਪਣੀ ਜਾਨ ਦਾ ਨਾਸ਼ ਕਰ ਲਵੇ ਵੀ ਤੁਹਾਨੂੰ ਤਾਂ ਅਸੀਂ ਖੁਸ਼ ਕਰਕੇ ਜਿੱਤ ਲਈਏ ਤੇ ਆਪਣਾ ਲੇਖਾ ਜੋਖਾ ਖਰਾਬ ਕਰ ਲਈਏ ਫਿਰ ਸਾਨੂੰ ਕੋਈ ਲਾਭ ਨਹੀਂ ਆ ਇਸ ਲਈ ਮਸੀਹੀ ਕੌਮ ਜਿਹੜੀ ਸਾਹਮਣੇ ਬੈਠੀ ਆ ਤੇ ਜਿਹੜੀ ਘਰਾਂ ਦੇ ਵਿੱਚ ਸੁਣ ਰਹੀ ਆ ਉਹ ਇੱਕ ਗੱਲ ਨੂੰ ਯਾਦ ਰੱਖੋ ਮਸੀਹ ਵਿੱਚ ਚੱਲਦਿਆਂ ਸਤਾਓ ਆਉਣਾ ਆ ਸਤਾਓ ਸਹਿਣਾ ਪੈਣਾ ਆ ਸਤਾਓ ਦਾ ਸਾਹਮਣਾ ਕਰਨਾ ਪੈਣਾ ਆ ਜਿਹੜਾ ਅੰਤ ਤੋੜੀ ਸਹੂਗਾ ਸੋਹੀ ਬਚਾਇਆ ਜਾਊਗਾ ਇਸ ਲਈ ਆਪਣੇ ਆਪ ਨੂੰ ਤਿਆਰ ਰੱਖੋ ਕ੍ਰਿਸਚੈਨਿਟੀ ਬੈਡ ਆਫ ਰੋਜ਼ਿਸ ਨਹੀਂ ਆ ਮਸੀਹਤ ਫੁੱਲਾਂ ਦੀ ਸੇਜ ਨਹੀਂ ਆ ਅਗਰ ਤੁਹਾਨੂੰ ਕੋਈ ਇਹ ਕਹਿੰਦਾ ਆ ਕਿ ਤੂੰ ਮਸੀਹ ਦੇ ਵਿੱਚ ਆ ਗਿਆ ਹੁਣ ਤੇ ਤੇ ਕੋਈ ਦੁੱਖ ਨਹੀਂ ਆਉਣਾ ਉਹ ਝੂਠਾ ਤੇ ਮਕਾਰ ਆ ਵਚਨ ਵਿੱਚ ਲਿਖਿਆ ਧਰਮੀ ਉੱਤੇ ਅਨੇਕਾਂ ਮੁਸ਼ਕਿਲਾਂ ਆਉਂਦੀਆਂ ਆ ਪਰ ਯਹੋਵਾ ਉਹਨਾਂ ਸਭਨਾ ਚੋਂ ਉਹਨਾਂ ਨੂੰ ਕੱਢ ਲੈਂਦਾ ਆ ਬਿੱਤਾਂ ਆਉਣਗੀਆਂ ਪਰ ਧੰਨਵਾਦ ਉਸ ਪਰਮੇਸ਼ਵਰ ਦਾ ਉਹ ਕਹਿੰਦਾ ਨਾ ਮੈਂ ਛੱਡਾਂਗਾ ਨਾ ਮੈਂ ਤਿਆਗਾਂਗਾ ਉਹ ਉਹਨਾਂ ਬਿੱਤਾਂ ਚੋਂ ਜ਼ਰੂਰ ਕੱਢ ਲਵੇਗਾ ਕਹਿੰਦਾ ਨਦੀਆਂ ਤੈਨੂੰ ਡਬੋ ਨਾ ਸਕਣਗੀਆਂ ਅੱਗ ਤੈਨੂੰ ਸਾੜ ਨਾ ਸਕੇਗੀ ਮੌਤ ਦੀ ਛਾਂ ਦੀ ਵਾਦੀ ਵਿੱਚ ਵੀ ਮੈਂ ਤੇਰੇ ਨਾਲ ਹੋਵਾਂਗਾ ਉਹ ਸਤਰਕ ਮੇਸ਼ਕ ਤੇ ਅਬਦਨਗੋ ਦਾ ਪਰਮੇਸ਼ਵਰ ਉਹ ਦਾਨੀਅਲ ਦਾ ਪਰਮੇਸ਼ਵਰ ਅਬਰਾਹਮ ਇਸਹਾਕ ਯਾਕੂਬ ਦਾ ਪਰਮੇਸ਼ਵਰ ਸੰਤ ਹਰਭਜਨ ਸਿੰਘ ਦਾ ਪਰਮੇਸ਼ਵਰ ਉਹੀ ਸਾਡਾ ਪਰਮੇਸ਼ਵਰ ਹੈ ਉਹੀ ਸਾਡਾ ਪਰਮੇਸ਼ਵਰ ਹੈ
ਤੁਸੀਂ ਉਸ ਚਰਚ ਦੀ ਕਲੀਸਿਆ ਹੋ ਜਿਨੇ ਜਦੋਂ ਚਰਚ ਦੀ ਨੀਂਹ ਰੱਖੀ ਗਈ ਨਾ ਆਰੰਭ ਤੋਂ ਲੈ ਕੇ 33 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਆ ਤੁਸੀਂ ਉਸ ਚਰਚ ਦੀ ਕਲੀਸਿਆ ਹੋ ਜਿਸ ਚਰਚ ਨੇ ਹਰ ਸਾਲ ਇੱਕ ਨਵੇਂ ਸਤਾਉ ਦਾ ਸਾਹਮਣਾ ਕੀਤਾ ਆ ਬਹੁਤ ਸਾਰੇ ਲੋਕਾਂ ਨੂੰ ਕਮੈਂਟਸ ਕਰਨੇ ਬਹੁਤ ਸੌਖੇ ਆ ਗੱਲਾਂ ਕਰਨੀਆਂ ਬਹੁਤ ਸੌਖੀਆਂ ਆ ਪਰ ਇਹ ਉਹ ਕਲੀਸਿਆ ਆ ਜਿਹਦੇ ਆਗੂ ਨੇ ਕਈ ਵਾਰੀ ਜੇਲਾਂ ਚ ਲੀਆਂ ਆ ਔਰ ਇਸ ਪੱਧਰ ਦਾ ਸਤਾਉ ਚੱਲਿਆ ਜਿਹਨੂੰ ਮੈਂ ਇਸ ਮਾਈਕ ਦੇ ਉੱਤੇ ਤੇ ਕੈਮਰਿਆਂ ਦੇ ਉੱਤੇ ਬਿਆਨ ਨਹੀਂ ਕਰ ਸਕਦੀ ਕਿਉਂਕਿ ਇੱਕ ਨਵਾਂ ਵਿਵਾਦ ਛਿੜ ਸਕਦਾ ਆ ਪਰ ਸਤਾਉਣ ਵਾਲੇ ਇਹਨੂੰ ਸੁਣ ਰਹੇ ਆ ਔਰ ਉਹ ਜਾਣਦੇ ਆ ਕਿ ਉਹਨਾਂ ਨੇ ਕੀ ਕੁਝ ਕੀਤਾ ਆ ਔਰ ਬਹੁਤ ਸਾਰੇ ਉਸ ਵੇਲੇ ਦੇ ਲੋਕ ਇੱਥੇ ਹਾਜ਼ਰ ਆ ਗਵਾਹ ਆ ਔਰ ਮੈਂ ਆਸ ਕਰਦੀ ਹਾਂ ਇਸ ਸਮੇਂ ਦੀ ਕਲੀਸਿਆ ਤੋਂ ਵੀ ਕਿ ਜਿੱਦਾਂ ਉਹ ਕਲੀਸਿਆ ਪਰਮੇਸ਼ਵਰ ਦੇ ਵਿੱਚ ਵਫਾਦਾਰ ਰਹੀ ਤੁਸੀਂ ਵੀ ਬਣੇ ਰਹੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਵਿੱਚ ਤੁਸੀਂ ਪਿੱਛੇ ਮੁੜ ਕੇ ਜਾਣ ਵਾਲੇ ਨਹੀਂ ਆ ਕਿਉਂਕਿ ਤੁਸੀਂ ਪਰਮੇਸ਼ਵਰ ਦੇ ਦੁਆਰਾ ਚੁਣੇ ਗਏ ਹੋ ਤੁਹਾਨੂੰ ਘਰਾਂ ਦੇ ਵਿੱਚੋਂ ਪਾਸਟਰ ਦਿਓਲ ਜੀ ਪਾਸਟਰ ਗੁਰਸ਼ਰਨ ਪਾਸਟਰ ਅਗਸਟਨ ਜਾਂ ਚਰਚ ਦੇ ਟੀਮਾਂ ਤੁਹਾਨੂੰ ਕੱਢ ਕੇ ਨਹੀਂ ਲਿਆਈਆਂ ਤੁਹਾਡੀਆਂ ਸਮੱਸਿਆਵਾਂ ਦੇ ਰਾਹੀਂ ਪਰਮੇਸ਼ਵਰ ਨੇ ਤੁਹਾਨੂੰ ਬਾਹਰ ਕੱਢਿਆ ਹੈ ਔਰ ਇਸ ਹੈਕਲ ਦੇ ਵਿੱਚ ਬਿਠਾ ਲਿਆ ਔਰ ਆਪਣੇ ਰੂਪ ਰੂਪ ਤੁਹਾਨੂੰ ਜਿਹੜਾ ਆ ਖੜੇ ਹੋਣ ਦਾ ਚਾਂਸ ਦਿੱਤਾ ਹੈ ਤੁਸੀਂ ਕਿਸੇ ਮਨੁੱਖ ਦੇ ਦੁਆਰਾ ਨਹੀਂ ਚੁਣੇ ਗਏ ਨਾ ਤੁਸੀਂ ਕਿਸੇ ਮਨੁੱਖ ਦੇ ਦੁਆਰਾ ਬਚਾਏ ਤੇ ਛੁੜਾਏ ਗਏ ਹੋ ਤੁਹਾਡੀ ਚੋਣ ਆਪ ਪਰਮੇਸ਼ਵਰ ਨੇ ਕੀਤੀ ਵਚਨ ਚ ਲਿਖਿਆ ਤੁਸੀਂ ਮੈਨੂੰ ਨਹੀਂ ਚੁਣਿਆ ਕਿਹਨੇ ਚੁਣਿਆ ਮੈਂ ਤੁਹਾਨੂੰ ਚੁਣਿਆ ਆ ਪਰਮੇਸ਼ਵਰ ਨੇ ਕਿਹਾ ਮੈਂ ਤੁਹਾਨੂੰ ਚੁਣਿਆ ਆ ਤੁਸੀਂ ਪਰਮੇਸ਼ਵਰ ਦੇ ਦੁਆਰਾ ਚੁਣੇ ਹੋਏ ਹੋ ਦੇਖੋ ਜਦੋਂ ਤੁਸੀਂ ਕਿਸੇ ਨੂੰ ਮਾਣ ਨਾਲ ਕਹੋ ਕਿ ਆ ਜਾ ਤੂੰ ਮੇਰੀ ਟੀਮ ਦੇ ਵਿੱਚ ਆ ਜਾ ਜੇ ਤੇ ਉਹ ਬੰਦਾ ਤੁਹਾਡੀ ਟੀਮ ਦੇ ਵਿੱਚ ਆਣ ਕੇ ਸਹੀ ਕੰਮ ਕਰੇ ਤੇ ਤੁਹਾਡਾ ਦਿਲ ਬਾਗ ਬਾਗ ਹੁੰਦਾ ਕਹਿਣਾ ਮੈਂ ਬਹੁਤ ਵਧੀਆ ਬੰਦਾ ਚੁਣਿਆ ਤੇ ਜੇ ਉਹ ਬੰਦਾ ਤੁਹਾਡੇ ਨਾਲ ਆਣ ਕੇ ਪੈਰ ਪਿੱਛੇ ਨੂੰ ਖਿੱਚੇ ਤੇ ਫਿਰ ਤੁਸੀਂ ਉਹਨੂੰ ਕਹਿੰਦੇ ਚੱਲ ਮੇਰੀ ਟੀਮ ਚੋਂ ਨਿਕਲ ਜਾ ਕਹਿੰਦੇ ਕਿ ਨਹੀਂ ਕਹਿੰਦੇ ਹੁਣ ਪਰਮੇਸ਼ਵਰ ਨੇ ਤੁਹਾਨੂੰ ਚੁਣਿਆ ਆ ਤੁਹਾਡੀ ਕੀਤੀ ਹੋਈ ਚੋਣ ਜਿਹੜੀ ਪਰਮੇਸ਼ਵਰ ਦੇ ਵੱਲੋਂ ਆ ਪਰਮੇਸ਼ਵਰ ਦਾ ਮਨ ਉਦਾਸ ਨਾ ਹੋਵੇ ਪਰ ਆਨੰਦਿਤ ਹੋਵੇ ਕਿ ਮੈਂ ਇੱਕ ਚੰਗੀ ਚੋਣ ਕੀਤੀ ਆ ਔਰ ਸੱਚਮੁੱਚ ਉਹ ਤੁਹਾਨੂੰ ਦੁਨੀਆ ਦੇ ਸ਼ੋਰ ਤੱਕ ਆਪਣਾ ਗਵਾਹ ਠਹਿਰਾ ਦੇਵੇ ਕਹਿੰਦਾ ਜਿਹੜੇ ਦੁਸ਼ਟ ਮਨੁੱਖ ਆ ਉਹ ਛਲੀਏ ਆ ਧੋਖਾ ਦਿੰਦੇ ਆ ਤੇ ਧੋਖਾ ਖਾਂਦੇ ਵੀ ਆ ਜਿਹੜੇ ਬੁਰੇ ਆ ਉਹ ਹੋਰ ਬੁਰੇ ਹੁੰਦੇ ਜਾਣਗੇ ਬੁਰੇ ਤੋਂ ਬੁਰੇ ਹੁੰਦੇ ਜਾਣਗੇ ਕਿਸ ਹੱਦ ਤੱਕ ਬੁਰਾਈ ਹੋ ਸਕਦੀ ਆ ਐਵਰੀਡੇ ਨਿਊਜ਼ ਚੈਨਲਾਂ ਦੇ ਉੱਤੇ ਉਹਨੂੰ ਬਿਆਨ ਕੀਤਾ ਜਾਂਦਾ ਹੈ ਕਿਸ ਹੱਦ ਤੱਕ ਬੁਰਾਈ ਦੀਆਂ ਹੱਦਾਂ ਪਾਰ ਹੋ ਸਕਦੀਆਂ ਆ ਉਹਦਾ ਹੁਣ ਤੇ ਕੋਈ ਹਿਸਾਬ ਕਿਤਾਬ ਹੀ ਜਿਹੜਾ ਨਾ ਉਹ ਮੁੱਕ ਚੁੱਕਿਆ ਆ ਬੁਰਾਈ ਲੀਗਲ ਤੌਰ ਤੇ ਸੰਸਾਰ ਦੇ ਵਿੱਚ ਮੋਹਰਾਂ ਲਾ ਕੇ ਪਾਸ ਕੀਤੀ ਜਾ ਰਹੀ ਆ ਹਾਲੇ ਹੋਰ ਪਤਾ ਨਹੀਂ ਉਹ ਕੀ ਕੁਛ ਕਰ ਸਕਦੇ ਆ ਪਰ ਵਚਨ ਦੇ ਰਾਹੀਂ ਅੱਜ ਪਰਮੇਸ਼ਵਰ ਦੀ ਦਾਸੀ ਤੁਹਾਡੇ ਅੱਗੇ ਬੇਨਤੀ ਕਰਦੀ ਆ ਕਿ ਤੁਸੀਂ ਆਪਣੇ ਆਪ ਨੂੰ ਮੁਕਤੀ ਦੇ ਲਈ ਤਿਆਰ ਕਰੋ ਤੁਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੀ ਪਵਿੱਤਰ ਪਰਜਾ ਹੋਣ ਦੇ ਲਈ ਤਿਆਰ ਕਰੋ ਤੁਸੀਂ ਪ੍ਰੀਤ ਦੇ ਵਿੱਚ ਠੰਡੇ ਹੋਣ ਵਾਲੇ ਨਾ ਹੋਇਓ ਆਪਣੀ ਪ੍ਰੀਤ ਨੂੰ ਰੂਹ ਦੀ ਭੱਠੀ ਦੇ ਵਿੱਚ ਰੱਖੋ ਔਰ ਮਗਦੇ ਹੋਏ ਕੋਲਿਆਂ ਦੇ ਵਾਂਗ ਤੁਹਾਡੀ ਪ੍ਰੀਤ ਹੋਵੇ ਕਿ ਜਿਹੜਾ ਉਸ ਪ੍ਰੀਤ ਨੂੰ ਛੂਣ ਦੀ ਕੋਸ਼ਿਸ਼ ਕਰੇ ਉਹਦੇ ਹੱਥਾਂ ਤੇ ਲਾਸ ਤੇ ਨਿਸ਼ਾਨ ਪੈ ਜਾਣ ਕਿ ਉਹਨੂੰ ਪਤਾ ਲੱਗ ਜਾਏ ਮੈਂ ਕਿਹਨੂੰ ਛੂਇਆ ਆ ਦੂਜਾ ਤਿਮੋਥੀਅਸ ਉਹਦਾ 4 ਨੰਬਰ ਅਧਿਆਇ ਉਹਦੀ 2 ਨੰਬਰ ਪੰਕਤੀ ਦੇ ਵਿੱਚ ਲਿਖਿਆ ਕਹਿੰਦਾ ਭਈ ਤੂੰ ਬਚਨ ਦਾ ਪ੍ਰਚਾਰ ਕਰ ਵੇਲੇ ਕਵੇਲੇ ਉਸ ਵਿੱਚ ਲੱਗਿਆ ਰਹੋ ਪੂਰੀ ਧੀਰਜ ਅਤੇ ਸਿੱਖਿਆ ਨਾਲ ਝੜਕਦੇ ਤਾੜਨਾ ਅਤੇ ਤਗੀਦ ਕਰ
ਇੱਥੇ ਸੰਤ ਪੌਲਸ ਦਾ ਇਹ ਆਖਰੀ ਸੁਨੇਹਾ ਹੈ ਉਹ ਕਲੀਸਿਆ ਨੂੰ ਆਖਰੀ ਸੁਨੇਹਾ ਦੇ ਰਹੇ ਇਸ ਜਗ੍ਹਾ ਤੇ ਕਹਿੰਦੇ ਵਚਨ ਦਾ ਪ੍ਰਚਾਰ ਕਰੋ ਵੇਲੇ ਸਿਰ ਵੀ ਤੇ ਕਵੇਲੇ ਵੀ ਜਦੋਂ ਸਮਾਂ ਸਹੀ ਆ ਉਦੋਂ ਵੀ ਜਦੋਂ ਸਮਾਂ ਖਰਾਬ ਆ ਉਦੋਂ ਵੀ ਵੇਲੇ ਕਵੇਲੇ ਉਹਦੇ ਚ ਲੱਗੇ ਹੀ ਰਹਿਣਾ ਆ ਪਰਮੇਸ਼ਵਰ ਦਾ ਵਚਨ ਪੜਨ ਸੁਣਨ ਦੇ ਵਿੱਚ ਪਰਮੇਸ਼ਵਰ ਦਾ ਵਚਨ ਦੱਸਣ ਦੇ ਵਿੱਚ ਲੱਗੇ ਹੀ ਰਹਿਣਾ ਆ ਔਰ ਕਹਿੰਦਾ ਪੂਰੀ ਧੀਰਜ ਅਤੇ ਸਿੱਖਿਆ ਦੇ ਨਾਲ ਧੀਰਜ ਰੱਖ ਕੇ ਤੇ ਪਰਮੇਸ਼ਵਰ ਦੇ ਕਲਾਮ ਤੋਂ ਜਿਹੜੀ ਸਿੱਖਿਆ ਪ੍ਰਾਪਤ ਕੀਤੀ ਆ ਉਸ ਸਿੱਖਿਆ ਦੇ ਨਾਲ ਝਿੜਕਦੇ ਜੇ ਕਿਸੇ ਭੈਣ ਭਰਾ ਦੇ ਵਿੱਚ ਮੈਂ ਮਸੀਹੀ ਗੁਰ ਭਾਈਆਂ ਦੀ ਗੱਲ ਕਰਦੀ ਆ ਜਿਹੜੇ ਵਚਨ ਨੂੰ ਜਾਣਦੇ ਨਹੀਂ ਉਹਨਾਂ ਨੂੰ ਤੁਸੀਂ ਵਚਨ ਦੇ ਵਿੱਚੋਂ ਦੀ ਝਿੜਕੋਗੇ ਉਹਨਾਂ ਦੇ ਲਈ ਇਹ ਸਭ ਕੁਝ ਗਲਤ ਆ ਉਹਨਾਂ ਨੂੰ ਸਮਝ ਨਹੀਂ ਲੱਗਣੀ ਇਹ ਮਸੀਹੀ ਗੁਰ ਭਾਈਆਂ ਦੀ ਗੱਲ ਆ ਕਿ ਜਿਹੜੇ ਵਚਨ ਸੁਣਨ ਵਾਲੇ ਆ ਕਹਿੰਦਾ ਜੇ ਤੈਨੂੰ ਉਹਨਾਂ ਚੋਂ ਕਿਸੇ ਚ ਗਲਤੀ ਲੱਗਦੀ ਆ ਪੂਰੇ ਧੀਰਜ ਨਾਲ ਤੇ ਪੂਰੀ ਸਿੱਖਿਆ ਦੇ ਨਾਲ ਐਵੇਂ ਹੀ ਨਹੀਂ ਪੂਰੀ ਸਿੱਖਿਆ ਦੇ ਨਾਲ ਝਿੜਕ ਦੇ ਉਹਨੂੰ ਝਿੜਕ ਵੀ ਦੇ ਉਹਦੀ ਗਲਤੀ ਤੋਂ ਉਹਦੀ ਤਾੜਨਾ ਕਰ ਲਿਖਿਆ ਕਹਿੰਦਾ ਤਾੜਨਾ ਅਤੇ ਤਗੀਦ ਕਰ ਉਹਨੂੰ ਤਾੜ ਵੀ ਇਹ ਤੂੰ ਨਹੀਂ ਕਰਨਾ ਔਰ ਤਗੀਦ ਕਰ ਉਹਨੂੰ ਪੱਕਿਆਂ ਕਰਕੇ ਕਹਿ ਕਿ ਇਹ ਨਹੀਂ ਕਰਨਾ ਇਹ ਗਲਤ ਆ ਗਲਤ ਨੂੰ ਗਲਤ ਕਹਿ ਠੀਕ ਨੂੰ ਠੀਕ ਕਹਿ ਤੇ ਪਰਮੇਸ਼ਵਰ ਦਾ ਵਚਨ ਦੱਸਦਾ ਰਹੋ ਹਾਲੇਲੂਇਆ ਪਿਛਲੇ ਹਫਤੇ ਵਿੱਚ ਤੁਹਾਡੇ ਚੋਂ ਕਿੰਨਿਆਂ ਨੇ ਵਚਨ ਦੱਸਿਆ ਸੋਚਦੇ ਆ ਕੋਈ ਲੱਭ ਹੀ ਜਾਵੇ ਭਲਾ ਮੈਂ ਕਿਸੇ ਨੂੰ ਦੱਸਿਆ ਹੋਵੇ ਤੁਹਾਡੀਆਂ ਸਹੇਲੀਆਂ ਹੈ ਨੀ ਤੁਹਾਡੇ ਫਰੈਂਡ ਹੈ ਨੀ ਚੁਗਲੀਆਂ ਕਰਨ ਨੂੰ ਤਾਂ ਤੁਹਾਨੂੰ ਝੁੰਡ ਲੱਭ ਜਾਂਦੇ ਆ ਅੱਛਾ ਆਪਣੇ ਦਿਲ ਤੇ ਵਫਾਦਾਰੀ ਨਾਲ ਹੱਥ ਰੱਖ ਕੇ ਦੱਸੋ ਕਿ ਆਪਣੀ ਸੱਸ ਦੀ ਚੁਗਲੀ ਪਿਛਲੇ ਹਫਤੇ ਕਿੰਨੇ ਕਿੰਨੇ ਕੀਤੀ ਆ ਇੰਨੇ ਚੰਗੇ ਤਾਂ ਤੁਸੀਂ ਹੈ ਨੀ ਵੀ ਕਿਸੇ ਨੇ ਕੀਤੀ ਨਾ ਹੋਵੇ ਹੱਥ ਨਹੀਂ ਖੜੇ ਕੀਤੇ ਤੁਹਾਡੇ ਮੂੰਹ ਚੋਂ ਲਿਸ਼ਕਦੇ ਹੋਏ ਦੰਦ ਬਿਆਨ ਕਰਦੇ ਆ ਕਿ ਤੁਸੀਂ ਇਹ ਕੰਮ ਕੀਤਾ ਆ ਤੇ ਤੁਹਾਡੀਆਂ ਅੱਖਾਂ ਦੀਆਂ ਨੀਵੀਆਂ ਇਹ ਦੱਸਦੀਆਂ ਕਿ ਤੁਸੀਂ ਪ੍ਰਚਾਰ ਨਹੀਂ ਕੀਤਾ ਤੁਸੀਂ ਪਰਮੇਸ਼ਵਰ ਦਾ ਵਚਨ ਕਿਸੇ ਨੂੰ ਨਹੀਂ ਦੱਸਿਆ ਇੱਧਰ ਹੱਥ ਆ ਸੇਵਾਦਾਰਾਂ ਦੇ ਹੱਥ ਆ ਅਸੀਂ ਮਾਣ ਕਰਦੇ ਹਾਂ ਪਰਮੇਸ਼ਵਰ ਦੀ ਇਸ ਚੋਣ ਉੱਤੇ ਕਿ ਜਿਹਨੇ ਦ ਓਪਨ ਡੋਰ ਚਰਚ ਨੂੰ ਵਫਾਦਾਰ ਸੇਵਾਦਾਰ ਦਿੱਤੇ ਆ ਇੱਥੇ ਲਿਖਿਆ ਵੇਲੇ ਕਵੇਲੇ ਉਸ ਵਿੱਚ ਲੱਗਿਆ ਰਹੋ ਅੱਛਾ ਇੱਕ ਗੱਲ ਦੱਸੋ ਕਿੰਨੇ ਜਣੇ ਯਕੀਨ ਕਰਦੇ ਕਿ ਜਦੋਂ ਪਰਮੇਸ਼ਵਰ ਦੀ ਦਾਸੀ ਪ੍ਰਾਰਥਨਾ ਕਰਦੀ ਤਾਂ ਪ੍ਰਾਰਥਨਾ ਸੁਣੀ ਜਾਂਦੀ ਆ ਤੁਸੀਂ ਸਾਰੇ ਜਣੇ ਯਕੀਨ ਕਰਦੇ ਹੋ ਥੈਂਕ ਯੂ ਮੈਂ ਵੀ ਯਕੀਨ ਕਰਦੀ ਇਸ ਗੱਲ ਦਾ ਓਕੇ ਹੁਣ ਜਾਂ ਤਾਂ ਸੱਚ ਬੋਲਦੇ ਹੋ ਜਾਂ ਫਿਰ ਮੈਂ ਪ੍ਰਾਰਥਨਾ ਕਰਨੀ ਜਿਹਦੇ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਆ ਹਾਸੇ ਵਾਲੀ ਗੱਲ ਆ ਵੀ ਪਾਸਟਰ ਗੁਸ਼ਰ ਨੇ ਪ੍ਰਾਰਥਨਾ ਕਰਨੀ ਨੁਕਸਾਨ ਹੋਣ ਵਾਲੀ ਵਚਨ ਤਾਂ ਇਦਾਂ ਨਹੀਂ ਕਹਿੰਦਾ ਪਰ ਉਹ ਨੁਕਸਾਨ ਹੋਊਗਾ ਜਿਹੜਾ ਤੁਹਾਡੇ ਲਾਹੇ ਦਾ ਆ ਕੁਝ ਨੁਕਸਾਨ ਜ਼ਿੰਦਗੀ ਚ ਇਹੋ ਜਿਹੇ ਵੀ ਆ ਕਿ ਜੇ ਉਹ ਨੁਕਸਾਨ ਹੋ ਜਾਣ ਤੇ ਬੰਦਾ ਬੰਦਾ ਬਣ ਜਾਂਦਾ ਆ ਮੇਰਾ ਬ੍ਰਦਰ ਆਲਵੇਜ਼ ਮੈਨੂੰ ਕਹਿੰਦਾ ਹੁੰਦਾ ਭੈਣ ਜੀ ਬੰਦਾ ਬਣ ਜਾ ਮੈਂ ਕਿਹਾ ਨਾਲੇ ਮੈਂ ਭੈਣ ਜੀ ਨਾਲੇ ਬੰਦਾ ਬਣ ਜਾ ਅੱਛਾ ਹੁਣ ਸੱਚ ਬੋਲਿਓ ਫੇਸਬੁੱਕ ਕਿੰਨੇ ਜਣੇ ਵਰਤਦੇ ਆ ਮੈਂ ਪ੍ਰਾਰਥਨਾ ਕਰਨੀ ਆ ਦੇਖ ਲਓ ਕਰ ਦੋ ਹੱਥ ਖੜੇ ਇੱਕ ਦੂਜੇ ਦੇ ਮੂੰਹ ਦੇਖਦੇ ਆ ਚਲੋ ਥੈਂਕ ਯੂ ਅੱਛਾ ਤੁਹਾਡੇ ਜੀਵਨ ਦੇ ਵਿੱਚ ਗਵਾਹੀਆਂ ਕਿਹਦੇ ਕਿਹਦੇ ਜੀਵਨ ਦੇ ਵਿੱਚ ਬਣੀਆਂ ਆ ਆਲਮੋਸਟ ਸਾਰਿਆਂ ਦੇ ਜੀਵਨ ਦੇ ਵਿੱਚ ਟੱਚ ਸਕਰੀਨ ਫੋਨ ਕਿੰਨਿਆਂ ਦੇ ਕੋਲ ਆ ਅੱਜ ਇਦਾਂ ਕਰਿਓ ਜਾਂਦਿਆਂ ਟਾਟਾ ਲੂਣ ਦਾ ਇੱਕ ਪੈਕਟ ਲੈ ਜਿਓ ਸਰੋਂ ਦੇ ਤੇਲ ਦੀ ਇੱਕ ਬੋਤਲ ਲੈ ਜਿਓ ਨਾਲ ਕਲੌਂਜੀ ਲੈ ਜਿਓ ਇੱਕ
ਕੁੰਡਾ ਘੋਟਣਾ ਲੈ ਕੇ ਫੋਨ ਉਹਦੇ ਵਿੱਚ ਪਾਇਓ ਖੂਬ ਘੋਟਣੇ ਨਾਲ ਕੁੱਟ ਕੇ ਉਹ ਜਿਹੜਾ ਲੂਣ ਤੇਲ ਉਹ ਪਾ ਕੇ ਤੇ ਫੋਨਾਂ ਦਾ ਅਚਾਰ ਪਾ ਕੇ ਡੱਬੇ 'ਚ ਰੱਖ ਲਿਓ ਜੇ ਇਹ ਗੋਸਪਲ ਪ੍ਰੀਚਿੰਗ ਦੇ ਕੰਮ ਨਹੀਂ ਆਉਣੇ ਤਾਂ ਮੇਰੀ ਦੁਆ ਹੈ ਤੁਹਾਡੇ ਫੋਨ ਖਰਾਬ ਹੋ ਜਾਣ ਯਿਸੂ ਨਾਮ 'ਚ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਨੇ ਦਿੱਤੀਆਂ ਉਹਨੂੰ ਪਰਮੇਸ਼ਵਰ ਦੇ ਕੰਮਾਂ ਲਈ ਵਰਤੋ ਤੁਹਾਡੇ ਜੀਵਨ ਦੇ ਵਿੱਚ ਗਵਾਹੀਆਂ ਬੜੀਆਂ ਪਰਮੇਸ਼ਵਰ ਨੇ ਕੰਮ ਕੀਤੇ ਤੁਹਾਡੇ ਜੀਵਨ ਦੇ ਵਿੱਚ ਤੁਹਾਡੇ ਕੋਲੇ ਐਂਡਰੋਇਡ ਫੋਨਸ ਜਾਂ ਮੋਬਾਈਲ ਫੋਨਸ ਜਾਂ ਕਈਆਂ ਦੇ ਕੋਲੇ ਆਈਫੋਨਸ ਜਾਂ ਮਹਿੰਗੇ ਮਹਿੰਗੇ ਤੁਸੀਂ ਫੋਨਾਂ ਦੇ ਮਾਲਕ ਹੋ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪਰਮੇਸ਼ਵਰ ਨੇ ਤੁਹਾਨੂੰ ਦਿੱਤੀਆਂ ਹਜੇ ਵੀ ਤਮਾ ਖਤਮ ਨਹੀਂ ਹੋਈ ਹੋਰ ਵੀ ਮੰਗਦੇ ਆ 10,000 ਦਾ ਫੋਨ ਰੱਖਣ ਵਾਲਾ 30,000 ਵਾਲੇ ਫੋਨ ਤੇ ਅੱਖਾਂ ਲਾ ਕੇ ਬੈਠਾ 30 ਵਾਲਾ 1,00,000 ਵਾਲਾ ਤੱਕ ਦਾ ਆ ਔਰ 1,00,000 ਵਾਲਾ ਸਭ ਤੋਂ ਲੇਟੈਸਟ ਮਾਡਲ ਦੇਖ ਰਿਹਾ ਆ ਪਰ ਕਿੰਨਿਆਂ ਨੇ ਆਪਣੀਆਂ ਗਵਾਹੀਆਂ ਪਿਛਲੇ ਦਿਨਾਂ ਦੇ ਵਿੱਚ ਫੇਸਬੁੱਕ ਤੇ ਅਪਲੋਡ ਕੀਤੀਆਂ ਆ ਕੀ ਸਾਨੂੰ ਨਹੀਂ ਚਾਹੀਦਾ ਸੀ ਮੈਂ ਕਹਿੰਨੀ ਵਚਨ ਦੇ ਵਿੱਚ ਲਿਖਿਆ ਆ ਕਹਿੰਦਾ ਬੁਰਿਆਈ ਨੂੰ ਭਲਾਈ ਦੇ ਨਾਲ ਜਿੱਤ ਲਵੋ ਅਗਰ ਸੋਸ਼ਲ ਮੀਡੀਆ ਬੁਰੀਆਂ ਖਬਰਾਂ ਨਾਲ ਭਰਿਆ ਹੋਇਆ ਤੁਸੀਂ ਆਪਣੀ ਜ਼ਿੰਦਗੀ ਦੀਆਂ ਚੰਗੀਆਂ ਖਬਰਾਂ ਇੰਨੀਆਂ ਕੁ ਅਪਲੋਡ ਕਰ ਦਿਓ ਕਿਸੇ ਨੂੰ ਬੁਰੀ ਖਬਰ ਪੜਨ ਨੂੰ ਨਾ ਮਿਲੇ ਤੁਹਾਡੀ ਜ਼ਿੰਦਗੀ ਦੀਆਂ ਗਵਾਹੀਆਂ ਫੇਸਬੁੱਕ ਦੇ ਉੱਤੇ ਪੂਰੇ ਵਿਸ਼ਵ ਦੇ ਵਿੱਚ ਛਾ ਜਾਣ 25,000 ਬੰਦਾ ਇੱਥੇ ਐਵਰੀ ਸੰਡੇ ਬੈਠਦਾ ਆ ਹਜ਼ਾਰਾਂ ਗਵਾਹੀਆਂ ਇੱਥੇ ਜਨਮ ਲੈਂਦੀਆਂ ਲੱਖਾਂ ਲੋਕ ਆਨਲਾਈਨ ਜਿਹੜੇ ਆ ਉਹ ਮਸੀਹੀ ਇਸ ਦਾ ਓਪਨ ਡੋਰ ਚਰਚ ਜੀਸਸ ਹੀਲਿੰਗ ਮਿਨਿਸਟਰੀ ਦੇ ਨਾਲ ਜੁੜੇ ਹੋਏ ਆ ਔਰ ਪਰਮੇਸ਼ਵਰ ਦੀਆਂ ਠਹਿਰਾਈਆਂ ਹਜ਼ਾਰਾਂ ਕਲੀਸਿਯਾਵਾਂ ਦੇ ਨਾਲ ਉਹ ਚੁਣੇ ਹੋਏ ਆ ਜੁੜੇ ਹੋਏ ਆ ਠਹਿਰਾਏ ਹੋਏ ਆ ਦੇਖੋ ਇੱਕ ਗੱਲ ਧਿਆਨ ਨਾਲ ਸੁਣੋ ਜਦੋਂ ਅਸੀਂ ਪ੍ਰਾਰਥਨਾ ਨਹੀਂ ਨਾ ਕਰਦੇ ਉਦੋਂ ਸਾਡੀ ਬੁੱਤ ਬੰਦ ਹੋ ਜਾਂਦੀ ਆ ਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਆ ਉਦੋਂ ਸਾਡੀ ਬੁੱਤ ਖੁੱਲ ਜਾਂਦੀ ਆ ਤੁਹਾਡੇ ਮਨ 'ਚ ਇਹ ਸਕੀਮ ਨਹੀਂ ਆਈ ਇਹਦਾ ਮਤਲਬ ਤੁਸੀਂ ਪ੍ਰਾਰਥਨਾ ਨਹੀਂ ਕਰਦੇ ਅਗਰ ਤੁਸੀਂ ਪ੍ਰਾਰਥਨਾ ਕਰਦੇ ਹੁੰਦੇ ਪਰਮੇਸ਼ਵਰ ਨੇ ਆਪਣੇ ਰਾਹ ਤੁਹਾਡੇ ਉੱਤੇ ਪ੍ਰਗਟ ਕਰਨੇ ਸੀ ਉਹਨੇ ਤੁਹਾਨੂੰ ਨਵੇਂ ਰਾਹ ਦੱਸ ਦੇਣੇ ਸੀਗੇ ਕਿ ਤੂੰ ਐਦਾਂ ਕਰ ਔਰ ਮੇਰਾ ਪ੍ਰਚਾਰ ਇਸ ਵਿੱਚ ਕਰਨਾ ਸ਼ੁਰੂ ਕਰ ਦੇ ਕਹਿੰਦਾ ਲੱਭ ਲਓ ਉਹਨੂੰ ਜਦੋਂ ਤੱਕ ਉਹ ਲੱਭ ਸਕੇ ਅੱਜ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਹਾਂ ਜਿਹੜੇ ਆਨਲਾਈਨ ਸੁਣ ਰਹੇ ਉਹਨਾਂ ਨੂੰ ਵੀ ਤੇ ਜਿਹੜੇ ਮੋਹਰੇ ਬੈਠੇ ਸੁਣ ਰਹੇ ਉਹਨਾਂ ਨੂੰ ਵੀ ਪਰਮੇਸ਼ਵਰ ਨੇ ਤੁਹਾਡੇ ਜੀਵਨ 'ਚ ਬਹੁਤ ਅਦਭੁਤ ਕੰਮ ਕੀਤੇ ਆ ਉਹਨਾਂ ਦੇ ਵਿੱਚੋਂ ਤੁਹਾਡੇ ਜਿਸਮ ਦੇ ਉੱਤੇ ਜਿਹੜੀਆਂ ਚੰਗਿਆਈਆਂ ਪਰਮੇਸ਼ਵਰ ਨੇ ਜ਼ਾਹਿਰ ਕੀਤੀਆਂ ਜਿਹੜੀਆਂ ਨਜ਼ਰ ਆਉਂਦੀਆਂ ਆ ਸ਼ਿਫਾ ਸ਼ਿਫਾ ਦੀਆਂ ਗਵਾਹੀਆਂ ਇਸ ਹਫਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਗਟ ਕਰ ਦਿਓ ਪਰਮੇਸ਼ਵਰ ਦੇ ਲੋਕਾਂ ਦੇ ਉੱਤੇ ਔਰ ਉਪਰੀਆਂ ਕੌਮਾਂ ਦੇ ਉੱਤੇ ਕਿ ਕਿੱਦਾਂ ਪਰਮੇਸ਼ਵਰ ਨੇ ਸਾਨੂੰ ਚੰਗਿਆ ਕੀਤਾ ਹਰ ਬੰਦਾ ਆਪਣੀ ਗਵਾਹੀ ਫੇਸਬੁੱਕ ਦੇ ਉੱਤੇ ਅਪਲੋਡ ਕਰ ਦੇਵੇ ਜ਼ਿਆਦਾ ਕੁਝ ਬੋਲਣ ਦੀ ਜ਼ਰੂਰਤ ਨਹੀਂ ਆ ਕਿਉਂਕਿ ਕਈ ਵਾਰੀ ਜ਼ਿਆਦਾ ਬੋਲਣ ਦੇ ਚੱਕਰ ਦੇ ਵਿੱਚ ਕੁਝ ਗਲਤ ਵੀ ਬੋਲ ਹੋ ਜਾਂਦਾ ਇਸ ਕਰਕੇ ਮੈਂ ਤੁਹਾਨੂੰ ਇਹ ਜ਼ਰੂਰ ਬੇਨਤੀ ਕਰੂੰਗੀ ਕਿ ਜ਼ਿਆਦਾ ਕੁਝ ਵੀ ਬੋਲਣ ਦੀ ਜ਼ਰੂਰਤ ਨਹੀਂ ਆ ਆਪਣਾ ਨਾਮ ਬੋਲੋ ਜੋ ਬਿਮਾਰੀ ਸੀਗੀ ਉਹ ਦੱਸੋ ਕਿ ਆਹ ਬਿਮਾਰੀ ਸੀਗੀ ਪ੍ਰਭੂ ਯਿਸੂ ਮਸੀਹ ਨੂੰ ਮੈਂ ਆਪਣਾ ਮੁਕਤੀਦਾਤਾ ਕਬੂਲ ਕੀਤਾ ਮੈਂ ਜਿਸ ਚਰਚ ਵਿੱਚ ਜਾਣਾ ਸ਼ੁਰੂ ਕੀਤਾ ਓਪਨ ਡੋਰ ਚਰਚ ਜੀਸਸ ਹੀਲਿੰਗ ਮਿਨਿਸਟਰੀ ਫੋਰ ਐਗਜ਼ਾਮਪਲ ਮੈਂ ਉੱਥੇ ਜਾਣਾ ਸ਼ੁਰੂ ਕੀਤਾ ਮੇਰੇ ਲਈ ਦੁਆ ਹੋਈ ਮੈਂ ਪਾਪਾਂ ਤੋਂ ਤੌਬਾ ਕੀਤੀ ਪਰਮੇਸ਼ਵਰ ਦੀ ਕਿਰਪਾ ਮੇਰੇ ਉੱਤੇ ਹੋਈ ਤੇ ਅੱਜ ਮੈਂ ਇਸ ਬਿਮਾਰੀ ਤੋਂ ਆਜ਼ਾਦ ਹੋ ਚੁੱਕਿਆ ਆ ਮੈਂ ਜੀਂਦਾ ਆ ਮੈਂ ਤੰਦਰੁਸਤ ਆ ਇਹ ਮੇਰੀ ਗਵਾਹੀ ਆ ਕਿੰਨੇ ਜਣੇ ਇਦਾਂ ਕਰਨਗੇ ਅੱਜ ਮੀਟਿੰਗ ਤੋਂ ਬਾਅਦ ਪਾਸੀ ਕਹਿੰਦੇ ਇੱਥੋਂ ਹੀ ਸ਼ੁਰੂ ਹੋ ਜਾਓ ਇੱਥੋਂ ਹੀ ਗੱਡੀਆਂ ਦੇ ਵਿੱਚ ਬੈਠੇ ਗਵਾਹੀਆਂ ਬੋਲਦੇ ਜਾਓ ਆਪਣੇ ਬੱਚਿਆਂ ਦੀਆਂ ਗਵਾਹੀਆਂ ਕਿੰਨਿਆਂ ਦੇ ਬੱਚਿਆਂ ਨੂੰ ਮੈਂ ਜਾਣਦੀ ਜਿਨ੍ਹਾਂ ਦੀਆਂ ਹਰਨੀਆਂ ਗਾਇਬ ਹੋਈਆਂ ਆ
ਕਿੰਨਿਆਂ ਦੇ ਬੱਚੇ ਆ ਜਿਹੜੇ ਮੈਂਟਲੀ ਡਿਸਆਰਡਰ ਸੀਗੇ ਫਿਜ਼ੀਕਲੀ ਡਿਸਆਰਡਰ ਸੀਗੇ ਪਰਮੇਸ਼ਵਰ ਨੇ ਉਹਨਾਂ ਨੂੰ ਠੀਕ ਕੀਤਾ ਆ ਔਰ ਤੁਹਾਡੇ ਰਿਸ਼ਤੇਦਾਰ ਉਹਨਾਂ ਚੀਜ਼ਾਂ ਦੇ ਗਵਾਹ ਆ ਤੇ ਜਦੋਂ ਤੁਸੀਂ ਆਪਣੀ ਗਵਾਹੀ ਨੂੰ ਬੋਲੋਗੇ ਇੰਨੀਆਂ ਕੁ ਗਵਾਹੀਆਂ ਹੋਣੀਆਂ ਚਾਹੀਦੀਆਂ ਔਰ ਐਵਰੀ ਡੇ ਆਪਣੀ ਗਵਾਹੀ ਨੂੰ ਦੁਬਾਰਾ ਤੋਂ ਸ਼ੇਅਰ ਕਰੋ ਔਰ ਅਪਡੇਟ ਕਰੋ ਔਰ ਇੱਕ ਦੂਜੇ ਦੀਆਂ ਗਵਾਹੀਆਂ ਨੂੰ ਸ਼ੇਅਰ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਆ ਉਹਨਾਂ ਦੀ ਗਵਾਹੀ ਨੂੰ ਸ਼ੇਅਰ ਕਰ ਦਿਓ ਇੰਨੀਆਂ ਕੁ ਗਵਾਹੀਆਂ ਹੋ ਜਾਣ ਇੰਨੀਆਂ ਕੁ ਗਵਾਹੀਆਂ ਹੋ ਜਾਣ ਕਿ ਫੇਸਬੁੱਕ ਦੇ ਉੱਤੇ ਗਵਾਹੀਆਂ ਤੋਂ ਬਿਨਾਂ ਹੋਰ ਕੁਝ ਵੀ ਨਜ਼ਰ ਨਾ ਆਏ ਸਿਰਫ ਗਵਾਹੀਆਂ ਗਵਾਹੀਆਂ ਪਰਮੇਸ਼ਵਰ ਦੀ ਮਹਿਮਾ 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 ਤੇ ਸਿਰਫ ਮਹਿਮਾ ਹੋਵੇ ਅਗਰ ਤੁਸੀਂ ਚਾਹੁੰਦੇ ਆ ਆਉਣ ਵਾਲੇ ਸਮਿਆਂ ਦੇ ਵਿੱਚ ਕ੍ਰਿਸਚੀਅਨਿਟੀ ਵਧੇ ਫਲੇ ਤਾਂ ਯਾਦ ਰੱਖੋ ਦੋ ਚਾਰ ਬੰਦਿਆਂ ਦੇ ਨਾਲ ਇਹ ਨਹੀਂ ਹੋ ਸਕਦਾ ਤੁਹਾਨੂੰ ਕੱਲੇ ਕੱਲੇ ਨੂੰ ਆਪਣਾ ਮੋਰਚਾ ਸੰਭਾਲਣਾ ਪਊਗਾ ਆਤਮਕ ਬਣਨਾ ਹੋਊਗਾ ਔਰ ਪਰਮੇਸ਼ਵਰ ਤੋਂ ਪੁੱਛ ਕੇ ਪਰਮੇਸ਼ਵਰ ਦੇ ਰਾਹ ਪੁੱਛੋ ਔਰ ਉਹਨਾਂ ਰਾਹਾਂ ਤੇ ਚੱਲ ਕੇ ਤੁਹਾਨੂੰ ਵੇਲੇ ਇੱਕ ਵੇਲੇ ਪ੍ਰਚਾਰ ਕਰਕੇ ਇਸ ਮਸੀਹਤ ਨੂੰ ਹੋਰ ਵਧਾਉਣਾ ਹੋਊਗਾ ਤਦ ਜਾ ਕੇ ਤੁਸੀਂ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ ਵੜ ਸਕੋਗੇ ਅਫਸੀਆਂ ਦੀ ਕਿਤਾਬ ਉਹਦਾ 5 ਨੰਬਰ ਅਧਿਆਇ ਉਹਦੀ 14 ਤੋਂ 16 ਨੰਬਰ ਪੰਕਤੀ ਦੇ ਵਿੱਚ ਕਹਿੰਦਾ ਇਸ ਲਈ ਉਹ ਆਖਿਆ ਜਾਂਦਾ ਹੈ ਹੇ ਸੌਣ ਵਾਲਿਆ ਜਾਗ ਅਤੇ ਮੁਰਦਿਆਂ ਵਿੱਚੋਂ ਜੀ ਉੱਠ ਤਾਂ ਮਸੀਹ ਤੇਰੇ ਉੱਤੇ ਚਮਕੇਗਾ ਸੋ ਚੌਕਸੀ ਨਾਲ ਵੇਖੋ ਭਈ ਤੁਸੀਂ ਕਿੱਕਰ ਚੱਲਦੇ ਹੋ ਨਿਰਬੁੱਧਾਂ ਵਾਂਗ ਨਹੀਂ ਸਗੋਂ ਬੁੱਧਵਾਨਾਂ ਵਾਂਗ ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ ਇਸ ਲਈ ਜੋ ਦਿਨ ਬੁਰੇ ਹਨ ਕਿੰਨਾ ਆਖਿਆ ਜਾਂਦਾ ਆ ਵੀ ਸੌਣ ਵਾਲਿਆ ਜਾਗ ਤੇ ਮੁਰਦਿਆਂ ਚੋਂ ਜੀ ਉੱਠ ਇਹ ਕਿਹਨੂੰ ਆਖਿਆ ਜਾ ਰਿਹਾ ਆ ਕਹੋ ਸਾਨੂੰ ਇਹਦਾ ਮਤਲਬ ਤੁਸੀਂ ਸੁੱਤੇ ਹੋਏ ਹੋ ਇਹਦਾ ਮਤਲਬ ਤੁਸੀਂ ਮੁਰਦਿਆਂ ਚ ਪਏ ਆ ਇਹ ਸੱਚ ਆ ਤੁਸੀਂ ਸੁੱਤੇ ਹੋਏ ਆ ਪਰ ਅੱਜ ਤੁਹਾਨੂੰ ਵਚਨ ਕਹਿੰਦਾ ਹੇ ਸੌਣ ਵਾਲਿਆ ਜਾਗ ਆਪਣੇ ਆਲਸ ਤੇ ਦਲਿੱਦਰ ਦਾ ਤਿਆਗ ਕਰ ਆਪਣੇ ਮਨ ਦੀਆਂ ਖੁਆਇਸ਼ਾਂ ਤੇ ਮਨ ਦੇ ਡਰ ਦਾ ਤਿਆਗ ਕਰ ਉਹ ਡੋਰਾਂ ਜਿਹੜੀਆਂ ਤੈਨੂੰ ਪਿੱਛੇ ਨੂੰ ਖਿੱਚਦੀਆਂ ਉਹਨਾਂ ਨੂੰ ਵੱਟ ਸੁੱਟ ਮੁਰਦਿਆਂ ਦੇ ਵਿੱਚੋਂ ਜਾਗ ਪਾ ਉਹਨਾਂ ਲੋਕਾਂ ਚੋਂ ਬਾਹਰ ਆ ਜਾ ਜਿਹੜੇ ਕਹਿੰਦੇ ਪਰਮੇਸ਼ਵਰ ਇਹ ਕੰਮ ਨਹੀਂ ਕਰ ਸਕਦਾ ਉਹਨਾਂ ਲੋਕਾਂ ਚੋਂ ਬਾਹਰ ਆ ਜਾ ਜਿਹੜੇ ਕਹਿੰਦੇ ਰੱਬ ਨਹੀਂ ਹੁੰਦਾ ਦੇਖੋ ਜੇ ਉਹ ਕਹਿੰਦੇ ਆ ਰੱਬ ਨਹੀਂ ਹੁੰਦਾ ਫੇ ਉਹਨਾਂ ਦੇ ਭਾਅ ਦੇ ਦੁਸ਼ਟ ਆਤਮੇ ਵੀ ਨਹੀਂ ਹੁੰਦੇ ਪਰ ਜੇ ਉਹ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਆ ਪਰ ਦੁਸ਼ਟ ਆਤਮੇ ਨਹੀਂ ਹੁੰਦੇ ਫੇ ਤੁਸੀਂ ਸੋਚੋ ਜੇ ਨਫ਼ਰਤ ਆ ਤੇ ਪਿਆਰ ਵੀ ਆ ਜੇ ਜ਼ਮੀਨ ਆ ਤੇ ਆਸਮਾਨ ਵੀ ਆ ਸਭ ਚੀਜ਼ਾਂ ਆ ਜੇ ਪੋਜ਼ਿਟਿਵ ਆ ਤੇ ਨੈਗੇਟਿਵ ਵੀ ਹੈਗਾ ਆ ਔਰ ਯਾਦ ਰੱਖੋ ਜੇ ਇਸ ਚੀਜ਼ ਦਾ ਨਾਮ ਆ ਉਸ ਚੀਜ਼ ਦੀ ਹੋਂਦ ਆ ਉਹਦੀ ਹੋਂਦ ਹੋਈ ਇਸ ਲਈ ਉਹਦਾ ਨਾਮ ਬਣਿਆ ਆ ਇਸ ਲਈ ਮੁਰਦਿਆਂ ਵਿੱਚੋਂ ਜਾਗੋ ਮਰੇ ਜ਼ਮੀਰ ਵਾਲਿਆਂ ਦੇ ਵਿੱਚੋਂ ਜਾਗ ਜੋ ਮਰੀ ਨੇਚਾ ਵਾਲਿਆਂ ਦੇ ਵਿੱਚੋਂ ਉੱਠ ਜੋ ਜਿਹੜੇ ਆਤਮਾ ਦੇ ਵਿੱਚ ਮਰ ਚੁੱਕੇ ਆ ਉਹਨਾਂ ਦੇ ਵਿੱਚੋਂ ਬਾਹਰ ਨਿਕਲ ਆਓ ਔਰ ਸਮੇਂ ਨੂੰ ਆਪਣੇ ਲਈ ਲਾਭਕਾਰੀ ਬਣਾ ਲਓ ਹੁਣ ਇਹ ਨਾ ਆਸ ਰੱਖੋ ਕਿ ਦਿਨ ਚੰਗੇ ਆਉਣਗੇ ਤੁਹਾਡੀ ਜ਼ਿੰਦਗੀ ਦੇ ਦਿਨ ਚੰਗੇ ਆਉਣਗੇ ਪਰ ਸੰਸਾਰ ਦੇ ਵਿੱਚ ਅਗਰ ਤੁਸੀਂ ਕਹੋ ਕਿ ਸਾਰਾ ਸੰਸਾਰ ਜਿਹੜਾ ਆ ਉਹ ਸਤਯੁਗੀ ਹੋ ਜਾਵੇ ਹੁਣ ਉਹ ਸਮਾਂ ਵਾਪਸ ਨਹੀਂ ਆਉਣਾ ਹੁਣ ਸਮਾਂ ਬੁਰੇ ਤੋਂ ਬੱਤਰ ਹੁੰਦਾ ਜਾਣਾ ਆ ਲਿਖਿਆ ਕਹਿੰਦਾ ਚੌਕਸੀ ਨਾਲ ਵੇਖੋ ਭਈ ਤੁਸੀਂ ਕਿਵੇਂ ਦੀ ਚਾਲ ਚੱਲਦੇ ਆ ਬੁੱਧੀਮਾਨਾਂ ਵਾਂਗ ਚੱਲਦੇ ਆ ਕਿ ਨਿਰਬੁੱਧਾਂ ਵਾਂਗ ਚੱਲਦੇ ਆ ਤੇ ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ ਇਸ ਲਈ ਜੋ ਦਿਨ ਬੁਰੇ ਹਨ ਵਚਨ ਦੇ ਵਿੱਚ ਡਿਕਲੇਅਰ ਕਰ ਦਿੱਤਾ ਗਿਆ ਕਿ ਦਿਨ ਬੁਰੇ ਹਨ ਪਰ ਅਗਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣਾ ਰਿਸ਼ਤਾ ਪਰਮੇਸ਼ਵਰ ਜੀ ਦੇ ਨਾਲ ਮਜ਼ਬੂਤ ਰੱਖੀਏ ਆਪਣੀ ਆਸਥਾ ਨੂੰ ਕਾਇਮ ਰੱਖੀਏ ਵਚਨ ਦੇ ਉੱਤੇ ਵਿਸ਼ਵਾਸ ਰੱਖੀਏ ਵਚਨ ਦੇ ਅਨੁਸਾਰ ਚੱਲੀਏ ਉਹ ਕੰਮ ਜੋ ਪਰਮੇਸ਼ਵਰ ਨੇ ਸਾਡੇ ਜੀਵਨ ਵਿੱਚ ਕੀਤੇ ਉਹਨਾਂ ਨੂੰ ਨਾ ਵਿਸਾਰੀਏ ਤਦ ਅਸੀਂ ਜਿਹੜੇ ਆ ਇੱਕ ਚੰਗੀ ਦੌੜ ਜਿਹੜੀ ਆ ਉਹ ਦੌੜ ਸਕਦੇ ਹਾਂ ਔਰ ਤਦ ਅਸੀਂ ਬੁਰੇ ਦਿਨਾਂ ਨੂੰ ਆਪਣੇ ਲਈ ਚੰਗੇ ਦਿਨਾਂ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ 'ਚੋਂ ਲੈ ਸਕਦੇ ਹਾਂ
हालेलुया। आओ आप देखते हैं रसूलों के काम ओदा पांच नंबर अध्याय ओदी 28 ते 29 नंबर पंक्ति कहिंदा भई असा तां तुहानूं तगीद नाल हुक्म कीता सी जो इस नाम का उपदेश ना करना अते वेखो तुसा यरूशलम नूं अपनी सिक्ख्या नाल भर दिता नाले चाहते हो जो इस मनुख का खून साडे जुम्मे लाओ। तद पत्रस अते रसूलां ने उत्तर दिता कि मनुख दे हुक्मां नालों परमेश्वर का हुक्म मनना जरूरी है। इत्थे रसूलां नूं हुक्म किया गया है प्रभु यीशु मसीह दे चेलियां नूं हुक्म किया गया भी यीशु नाम का प्रचार नहीं करना। जो चीजां आपां फेस कर रहे हैं ना ये नवियां नहीं हैं, ये उस समय तो ही हुंदियां आईयां हैं जिस समय तो साडी मुक्ति का प्रोग्राम शुरू होया सी। इत्थे उदो ही जदों रसूलां ने प्रभु यीशु मसीह जी दा उहदे नाम दा प्रचार करना शुरू किया मुक्ति दा प्रचार खुशखबरी दा प्रचार करना शुरू किया ते उस वेले दे भी ओ लोक जिहड़े अपने आप नूं बहुत गुणी ज्ञानी समझदे सीगे उहनां ने फतवे जारी कराए कि यीशु नाम दा प्रचार ना किया जाए। चेलियां नूं कई वारी फड़िया गया पथराव किया गया चेलियां नूं बहुत बुरी सजा दे दे के मारिया गया इत्थे भी उन्हें नूं पनिश किया जा रहा है। और वो पुछदे आ कहिंदे तुहानूं तां हुक्म दिता सी भी तुसीं उहदे नाम दा प्रचार नहीं करना तुसीं सारा यरूशलम ही जिहड़ा है तुसीं उहनूं अपनी सिक्ख्या दे नाल भर दिता है। देखो जदों प्रभु यीशु मसीह एक जगह ते जा रहे हैं ते जड़े प्रभु दे पैरोकार लोग आ ओ हो सन्ना दे नारे लगा रहे हंदो सन्ना कर रहे हैं ते उस वेले दियां हुकूमतां दे वल्लों उन्हां नूं चुप कराए जाण दी कोशिश कीती जा रही है। तो प्रभु यीशु मसीह जी ने कहा कहिंदे जे ए चुप कर जाणगे ते पत्थर चिल्ला उठणगे। हालेलुया। अगर बंदे चुप कर जाएंगे ना तब पत्थर चिल्ला उठेंगे पर परमेश्वर का जड़ा वचन है वो जद तक पूरा ना हो जावे उदों तक कोई इनू फैलन तो रोक नहीं सकता। अरे इत्थे लिखिया है कहिंदा तुसी यरूशलम नूं अपनी सिक्ख्या नाल भर दिता ते पत्रस होणा ने की जवाब दिता पत्रस अते रसूलां ने उत्तर दिता कहिंदा मनुखां दे हुक्मां नालों परमेश्वर दे हुक्म नूं मनणा जरूरी आ। इसलिए वचन दे विच लिखिया गया कहिंदा उन्हां तों ना डरो जिहड़े जिस्म दा नाश करदे आ पर उन्हां तों डरो उस तों डरो जिहड़ा आत्मा दे उत्ते भी तुहाडे उत्ते इख्तियार रखदा आ। इसलिए परमेश्वर का हुक्म मनना जरूरी है। वचन दे विच लिखिया है कहिंदा जाओ ते सर्वत सृष्टि दे सामने जाके खुशखबरी का प्रचार करो। मसीह लोगों नूं ते एवें माड़ा कहा जांदा ना बेचारे गाल कढ़न ना लड़ाई करन ना झगड़ा करन पर बाणी सानू दसदी आ कि अंतले दिनां दे विच शैतान दा राज होऊगा ते शैतान दी पसंद दे काम ही जड़े आ उह संसार पसंद करूगा ते शैतान नूं पसंद नहीं आ कि कोई परमेश्वर दी महिमा करे दुष्ट नूं पसंद नहीं आ कि लोकां दे जीवन सुधर जाण उह नहीं चाहुंदा लोकां दीआं इज्जतां बचाईआं जाण उह तां चाहुंदा आ कि लोकी बेइज्जत ते निर्लज हो जाण वो तो चौदह लोग बंद तो बंद पाप करन जिवें जिवें आप अगे बढ़ते जाने समय के बीच तुसी पिछले समय नू झाती मारो तुहानू धीआं भैणां पूरे कपड़िया के बीच ढकियां मिलदियां सी पर जिवें जिवें तुसी अगे नू बढ़ते जाने बैठकां दे पर्दे तो लंबे होंदे जाते हैं जिसम के कपड़े छोटे होंदे जाते हैं। ये सब कित्थों पैदा हो रहा है घरां दे विच बाप भी आ घरां दे विच भरा भी आ उन्हां नूं ओह नजर नहीं
क्योंकि वैरी ने उन्हां दे आत्मक अखां नूं अन्या कीता होया आ, पर वैरी उन्हां नूं ओ दिखा रहा आ, देखो ओ बंदे फलाने नूं कहिंदे आ यस्सू नाम च नशे छड्ड जा, जाओ उन्हां नूं जाके फड़ लवो। घर विच पुत नशे करदा नजर नहीं आउंदा, चिट्टे दे नाल नौजवान मरदे नजर नहीं आउंदे, नौजवान धीआं जड़ियां या बेइज्जत हुंदियां नजर नहीं आउंदियां, उन्हां दीआं स्टेजां दे उत्ते इज्जतां तार तार हुंदियां नजर नहीं आउंदियां, पर उन्हां नूं इह नजर आउंदा कोई किसे दे नशे दे छुटकारे लई प्रार्थना कर रिहा है, कोई किसे दे घर दे कलेश तो आजादी लई प्रार्थना कर रिहा, और उन्हां नूं इह चंगा काम वैरी बुरे तौर ते पेश कर रिहा है। ਇਹ ਉਹਨਾਂ ਦਾ ਕਸੂਰ ਨਹੀਂ ਆ, ਪਰ ਜਿਨ੍ਹਾਂ ਦੇ ਜੀਵਨ ਦੇ ਵਿੱਚ ਦੁਸ਼ਟ ਦੇ ਦਰਵਾਜ਼ੇ ਖੁੱਲੇ ਹੋਏ ਆ, ਉਹ ਆਤਮਿਕ ਤੌਰ ਤੇ ਉਹਨਾਂ ਦੀਆਂ ਅੱਖਾਂ ਤੇ ਵੈਰੀ ਨੇ ਪਰਦਾ ਪਾ ਦਿੱਤਾ ਆ। ਪਰ ਧੰਨਵਾਦ ਆ ਪਰਮੇਸ਼ਵਰ ਦਾ ਕਿ ਐਟਲੀਸਟ 400 ਕਰੋੜ ਤੋਂ ਵੱਧ ਲੋਕ ਆ ਜਿਨ੍ਹਾਂ ਦੀਆਂ ਅੱਖਾਂ ਤੋਂ ਪ੍ਰਭੂ ਯਿਸੂ ਮਸੀਹ ਨੇ ਪਾਕ ਰੂਹ ਦੇ ਵਸੀਲੇ ਪਰਦਾ ਲਾ ਸਿੱਟਿਆ ਆ। ਇਸ ਲਈ ਵਚਨ ਸਾਨੂੰ ਦੱਸਦਾ ਮਨੁੱਖਾਂ ਦੇ ਹੁਕਮਾਂ ਨਾਲੋਂ ਪਰਮੇਸ਼ਵਰ ਦਾ ਹੁਕਮ ਮੰਨਣਾ ਜ਼ਰੂਰੀ ਆ। ਜਿਹੜੀਆਂ ਖਬਰਾਂ ਮਨ ਨੂੰ ਪਰੇਸ਼ਾਨ ਕਰਨ, ਖਬਰਾਂ ਸੁਣਨੀਆਂ ਬੰਦ ਕਰ ਦਿਓ। ਇੱਕ ਬੰਦਾ ਪੁੱਛਦਾ ਕਿਸੇ ਬੁੱਧੀਜੀਵ ਨੂੰ, ਕਹਿੰਦਾ ਸੰਸਾਰ ਦੇ ਵਿੱਚ ਖਰਾਬ ਚੀਜ਼ਾਂ ਬਹੁਤ ਵੱਧ ਗਈਆਂ ਆ, ਕਿੱਦਾਂ ਇਹ ਚੀਜ਼ਾਂ ਖਤਮ ਹੋ ਸਕਦੀਆਂ ਆ? ਉਸ ਬੁੱਧੀਜੀਵ ਨੇ ਕਿਹਾ, ਕਹਿੰਦਾ ਖਬਰਾਂ ਦੇਖਣੀਆਂ ਤੇ ਸੁਣਨੀਆਂ ਬੰਦ ਕਰ ਦੇ, ਖਰਾਬ ਗੱਲਾਂ ਲੋਕਾਂ ਦੇ ਨਾਲ ਕਰਨੀਆਂ ਤੇ ਸੁਣਨੀਆਂ ਬੰਦ ਕਰ ਦੇ। ਜਦੋਂ ਤੁਸੀਂ ਕਰਨੀਆਂ ਸੁਣਨੀਆਂ ਤੇ ਵੇਖਣੀਆਂ ਬੰਦ ਕਰ ਦੋਗੇ, ਤੁਹਾਨੂੰ ਏਦਾਂ ਲੱਗਣਾ ਜਿੱਦਾਂ ਸਾਰਾ ਕੁਛ ਗਲਤ ਹੋਣਾ ਹੀ ਬੰਦ ਹੋ ਗਿਆ ਆ। ਅਸੀਂ ਕਦੋਂ ਨੈਗੇਟਿਵ ਹੁੰਦੇ ਹਾਂ? ਜਦੋਂ ਨੈਗੇਟਿਵ ਚੀਜ਼ਾਂ ਨੂੰ ਸੁਣਦੇ ਹਾਂ, ਜਦੋਂ ਨੈਗੇਟਿਵ ਚੀਜ਼ਾਂ ਨੂੰ ਬੋਲਦੇ ਹਾਂ, ਜਦੋਂ ਨੈਗੇਟਿਵ ਚੀਜ਼ਾਂ ਨੂੰ ਵੇਖਦੇ ਹਾਂ, ਉਦੋਂ ਜਿਹੜੀ ਨੈਗੇਟਿਵ ਆ ਉਹ ਸਾਡੇ ਅੰਦਰ ਨੈਗੇਟਿਵ ਐਨਰਜੀ ਜਾਂਦੀ ਆ, ਗੰਦੀ ਊਰਜਾ ਜਾਂਦੀ ਆ। ਜਦੋਂ ਅਸੀਂ ਗਲਤ ਚੀਜ਼ਾਂ ਨੂੰ ਡਰੇਨ ਕਰਨ ਵਾਲੀਆਂ ਚੀਜ਼ਾਂ ਦੇ ਵੱਲ ਨੂੰ ਅਸੀਂ ਧਿਆਨ ਦਿੰਦੇ ਹਾਂ, ਅੱਜ ਤੋਂ ਉਹ ਚੀਜ਼ਾਂ ਨੂੰ ਸੁਣਨਾ ਬੰਦ ਕਰ ਦਿਓ, ਤੁਹਾਡੇ ਲਈ ਖਤਮ ਹੋ ਜਾਣਗੀਆਂ। ਤੁਸੀਂ ਪਾਕ ਕਲਾਮ ਸੁਣਨਾ ਸ਼ੁਰੂ ਕਰੋ, ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਵਚਨ ਪੜ੍ਹਨਾ ਸ਼ੁਰੂ ਕਰੋ, ਪਰਮੇਸ਼ਵਰ ਦਾ ਵਚਨ ਵੰਡਣਾ ਤੇ ਸੁਣਾਉਣਾ ਸ਼ੁਰੂ ਕਰੋ, ਤੁਸੀਂ ਦੇਖੋਗੇ ਮਸੀਹਤ ਵੱਧਦੀ ਤੇ ਫਲਦੀ ਜਾਊਗੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਉਹ ਆਪਣੇ ਲੋਕਾਂ ਦੇ ਅੰਗ ਸੰਗ ਆਪਣੇ ਲੋਕਾਂ ਦੇ ਨਾਲ ਆ। ਆਓ ਆਪਾਂ ਦੇਖਦੇ ਰਸੂਲਾਂ ਦੇ ਕੰਮ, ਉਹਦਾ 5 ਨੰਬਰ ਅਧਿਆਏ, ਉਹਦੀ 25 ਤੋਂ 35 ਨੰਬਰ ਆਇਤ ਦੇ ਵਿੱਚ ਆਪਾਂ ਦੇਖ ਲੈਣਾ ਆ। ਇਹ ਸੇਮ ਹੀ ਜਿਹੜਾ ਚੈਪਟਰ ਆ ਜ਼ਬੂਰਾਂ ਦੀ ਕਿਤਾਬ, ਉਹਦਾ 2 ਨੰਬਰ ਅਧਿਆਏ ਆ, ਆਲਮੋਸਟ ਸੇਮ, 95% ਸੇਮ ਆ, ਔਰ ਉਹਦਾ ਜ਼ਿਕਰ ਵੀ ਇੱਥੇ ਕੀਤਾ ਗਿਆ ਹੈ। ਕਹਿੰਦਾ ਤੈਂ ਪਵਿੱਤਰ ਆਤਮਾ ਦੇ ਰਾਹੀਂ ਸਾਡੇ ਵੱਡੇ ਵਡੇਰੇ ਆਪਣੇ ਬੰਦੇ ਦਾਊਦ ਦੀ ਜ਼ੁਬਾਨੀ ਆਖਿਆ, ਕੌਮਾਂ ਕਾਨੂੰ ਡੰਡ ਪਾਈ ਹੈ ਅਤੇ ਉਮਤਾਂ ਨੇ ਵਿਅਰਥ ਸੋਚਾਂ ਕਿਉਂ ਕੀਤੀਆਂ ਹਨ? ਧਰਤੀ ਦੇ ਰਾਜੇ ਉੱਠ ਖੜੇ ਹੋਏ ਅਤੇ ਹਾਕਮ ਇਕੱਠੇ ਹੋਏ ਪ੍ਰਭੂ ਔਰ ਉਹਦੇ ਮਸੀਹ ਦੇ ਵਿਰੁੱਧ, ਕਿਉਂ ਜੋ ਸੱਚੀ ਮੁੱਚੀ ਇਸੇ ਸ਼ਹਿਰ ਵਿੱਚ ਤੇਰੇ ਪਵਿੱਤਰ ਸੇਵਕ ਯਿਸੂ ਦੇ ਵਿਰੁੱਧ, ਜਿਹਨੂੰ ਤੈਂ ਮਸਾ ਕੀਤਾ, ਹੈਰੋਦੇਸ ਅਰੇ ਪੁੰਤੀਅਸ ਪਿਲਾਤੁਸ ਪਰਾਈਆਂ ਕੌਮਾਂ ਤੇ ਇਸਰਾਇਲ ਦੇ ਲੋਕਾਂ ਸਣੇ ਇਕੱਠੇ ਹੋਏ, ਇਸ ਲਈ ਕਿ ਜੋ ਕੁਝ ਤੇਰੇ ਹੱਥ ਅਤੇ ਤੇਰੀ ਮੱਤ ਨੇ ਅਗੇਤਾ ਠਹਿਰਾ ਰੱਖਿਆ ਸੀ ਪਈ ਹੋਵੇ ਸੋਈ ਕਰਨ, ਅਤੇ ਹੁਣ ਹੇ ਪ੍ਰਭੂ ਉਹਨਾਂ ਦੀਆਂ ਧਮਕੀਆਂ ਨੂੰ ਵੇਖ ਔਰ ਆਪਣੇ ਦਾਸਾਂ ਨੂੰ ਇਹ ਬਖਸ਼ ਕਿ ਅੱਤ ਦਲੇਰੀ ਨਾਲ ਤੇਰਾ ਵਚਨ ਸੁਣਾਉਣ। ਜਦੋਂ ਤੂੰ ਆਪਣਾ ਹੱਥ ਚੰਗਾ ਕਰਨ ਨੂੰ ਲੰਮਾ ਕਰੇ ਅਤੇ ਤੇਰੇ ਅਚੰਭੇ ਪ੍ਰਗਟ ਹੋਣ, ਜਦੋਂ ਬੇਨਤੀ ਕਰ ਹਟੇ ਤਾਂ ਉਹ ਥਾਂ ਜਿੱਥੇ ਉਹ ਇਕੱਠੇ ਹੋਏ ਸਨ ਹਿੱਲ ਗਿਆ ਅਤੇ ਸਭੋ ਪਵਿੱਤਰ ਆਤਮਾ ਨਾਲ ਭਰਪੂਰ ਹੋ ਗਏ ਔਰ ਪਰਮੇਸ਼ਵਰ ਦਾ ਵਚਨ ਦਲੇਰੀ ਨਾਲ ਸੁਣਾਉਣ ਲੱਗੇ। ਨੇਚਰ ਕਰਨ ਵਾਲਿਆਂ ਦੀ ਮੰਡਲੀ ਇੱਕ ਮਨ ਅਤੇ ਇੱਕ ਜਾਨ ਸੀ, ਔਰ ਕਿਸੇ ਨੇ ਆਪਣੇ ਮਾਲ ਵਿੱਚੋਂ ਕਿਸੇ ਚੀਜ਼ ਨੂੰ ਆਪਣੀ ਨਹੀਂ ਆਖਿਆ, ਪਰ ਉਹ ਸਾਰੀਆਂ ਵਸਤਾਂ ਵਿੱਚ ਭਾਈਵਾਲ ਸਨ ਅਤੇ ਰਸੂਲ ਵੱਡੀ ਸ਼ਕਤੀ ਨਾਲ ਪ੍ਰਭੂ ਯਿਸੂ ਦੇ ਜੀ ਉੱਠਣ ਦੀ ਸਾਖੀ ਦਿੰਦੇ ਸਨ, ਔਰ ਉਹਨਾਂ
ਉਹਨਾਂ ਸਭਨਾ ਉੱਤੇ ਵੱਡੀ ਕਿਰਪਾ ਸੀ ਉਹਨਾਂ ਵਿੱਚੋਂ ਕਿਸੇ ਨੂੰ ਘਾਟਾ ਨਾ ਸੀ ਇਸ ਲਈ ਕਿ ਜਿਹੜੇ ਜ਼ਮੀਨਾਂ ਅਤੇ ਘਰਾਂ ਦੇ ਮਾਲਕ ਸਨ ਉਹ ਉਹਨਾਂ ਨੂੰ ਵੇਚ ਕੇ ਵਿਕੀਆਂ ਹੋਈਆਂ ਵਸਤਾਂ ਦਾ ਮੁੱਲ ਲਿਆਉਂਦੇ ਅਤੇ ਰਸੂਲਾਂ ਦੇ ਚਰਨਾਂ ਉੱਤੇ ਧਰਦੇ ਸਨ ਅਤੇ ਹਰੇਕ ਨੂੰ ਉਹਦੀ ਲੋੜ ਦੇ ਅਨੁਸਾਰ ਵੰਡ ਦਿੰਦੇ ਸਨ। ਜਿੱਦਾਂ ਆਪਾਂ ਇਹ ਪੜਿਆ ਆ ਐਦਾਂ ਜਾਪਦਾ ਜਿੱਦਾਂ ਅੱਜ ਦੀ ਗੱਲ ਹੋ ਰਹੀ ਹੋਵੇ। ਕਹਿੰਦਾ ਧਰਤੀ ਦੇ ਰਾਜੇ ਉੱਠ ਖੜੇ ਹੋਏ ਆ। ਕਿੱਥੋਂ ਦੇ ਰਾਜੇ ਉੱਠੇ ਆ? ਧਰਤੀ ਦੇ ਰਾਜੇ ਉੱਠ ਖੜੇ ਤਾਂ ਹਾਕਮ ਇਕੱਠੇ ਹੋ ਗਏ ਆ। ਕਿਹੜੀਆਂ ਚੀਜ਼ਾਂ ਦੇ ਲਈ? 29 ਨੰਬਰ ਚ ਲਿਖਿਆ, ਹੁਣ ਹੇ ਪ੍ਰਭੂ ਉਹਨਾਂ ਦੀਆਂ ਧਮਕੀਆਂ ਨੂੰ ਵੇਖ। ਧਮਕਾਉਣ ਦੇ ਲਈ, ਡਰਾਉਣ ਦੇ ਲਈ, ਮਸੀਹਤ ਨੂੰ ਰੋਕਣ ਦੇ ਲਈ, ਪਰਮੇਸ਼ਵਰ ਦੇ ਵਚਨ ਨੂੰ ਰੋਕਣ ਦੇ ਲਈ। ਇਹ ਕੋਈ ਵੀ ਗੱਲ ਮਨੁੱਖਾਂ ਵੱਲੋਂ ਨਹੀਂ ਪਰ ਪਰਮੇਸ਼ਵਰ ਦੇ ਵਚਨ ਚੋਂ ਪੜ੍ਹੀ ਜਾ ਰਹੀ ਹੈ। ਇਹ ਲਿਖਿਆ ਕਹਿੰਦਾ ਆਪਣੇ ਦਾਸਾਂ ਨੂੰ ਇਹ ਬਖਸ਼। ਕੀ ਬਖਸ਼? ਕਿ ਪੂਰੀ ਦਲੇਰੀ ਦੇ ਨਾਲ ਉਹ ਤੇਰਾ ਵਚਨ ਸੁਣਾਉਣ। ਕਿਵੇਂ ਵਚਨ ਸੁਣਾਉਣ? ਪੂਰੀ ਦਲੇਰੀ ਦੇ ਨਾਲ ਉਹ ਤੇਰਾ ਵਚਨ ਸੁਣਾਉਣ ਤੇ ਜਦੋਂ ਤੂੰ ਚੰਗਿਆ ਕਰਨ ਨੂੰ ਆਪਣਾ ਹੱਥ ਲੰਮਾ ਕਰੇ ਤੇ ਅਚੰਭੇ ਪ੍ਰਗਟ ਹੋਣ, ਸਾਇੰਸ ਐਂਡ ਵੰਡਰਸ ਹੋਣ, ਮਿਰੇਕਲਸ ਹੋਣ, ਹੀਲਿੰਗ ਹੋਏ, ਡਿਲੀਵਰੈਂਸ ਹੋਏ, ਚਿੰਨ ਤੇ ਚਮਤਕਾਰ ਹੋਣ, ਮੌਜੂਜ਼ੇ ਹੋ ਜਾਣ, ਸ਼ਿਫਾ ਹੋ ਜਾਏ, ਛੁਟਕਾਰਾ ਹੋ ਜਾਏ। ਬਹੁਤ ਕਹਿੰਦੇ ਚਿੰਨ ਤੇ ਚਮਤਕਾਰ ਪਤਾ ਨਹੀਂ ਕਿੱਥੋਂ ਕਰੀ ਜਾਂਦੇ ਆ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਚ ਹੁੰਦੇ ਸੀ, ਹੁੰਦੇ ਆ, ਜੁਗ ਦੇ ਅੰਤ ਤੀਕਰ ਹੁੰਦੇ ਰਹਿਣਗੇ। ਕਹਿੰਦਾ ਜਦੋਂ ਉਹ ਬੇਨਤੀ ਕਰ ਹਟੇ ਉਹ ਜਗ੍ਹਾ ਹਿੱਲ ਗਈ। ਕਹਿੰਦਾ ਇਕੱਠੇ ਜਿੱਥੇ ਉਹ ਹੋਏ ਸਨ ਉਹ ਥਾਂ ਜਿਹੜਾ ਸੀ ਹਿੱਲ ਗਿਆ ਤੇ ਉਹ ਪਵਿੱਤਰ ਆਤਮਾ ਦੇ ਨਾਲ ਭਰਪੂਰ ਹੋ ਗਏ। ਅੱਜ ਇਸ ਵਚਨ ਦੇ ਬਾਅਦ ਦੇ ਵਿੱਚ ਇੱਥੇ ਇੱਕ ਵਰਸ਼ਿਪ ਸੌਂਗ ਜਿਹੜਾ ਆ ਉਹ ਕੋਇਰ ਦੇ ਵੱਲੋਂ ਪਰਮੇਸ਼ਵਰ ਦੀ ਆਰਾਧਨਾ ਕੀਤੀ ਜਾਊਗੀ। ਔਰ ਇੰਨਾ ਨੱਚਣਾ ਆ ਸੀ, ਇੰਨਾ ਨੱਚਣਾ ਆ ਅੱਜ ਕਿ ਵੈਰੀ ਸ਼ਰਮਿੰਦਾ ਹੋ ਜਵੇ ਤੇ ਤੁਹਾਡੇ ਦੁਆਲੇ ਲੱਗਾ ਹੋਇਆ ਤੁਹਾਨੂੰ ਰੋਕਣ ਵਾਲਾ ਹਰ ਸੰਗਲ ਨੱਚਦਿਆਂ ਨੱਚਦਿਆਂ ਟੁੱਟ ਜਵੇ। ਦਲੇਰੀ ਦਾ ਆਤਮਾ ਤੁਹਾਡੇ ਉੱਤੇ ਆ ਜਵੇ, ਤੁਸੀਂ ਦੁਨੀਆ ਦੇ ਅੰਤ ਤੀਕਰ ਪਰਮੇਸ਼ਵਰ ਦੇ ਗਵਾਹ ਬਣ ਜਵੋ ਤੇ ਕੋਈ ਵੈਰੀ ਦੀ ਸ਼ਕਤੀ ਤੁਹਾਨੂੰ ਦਬਾ ਨਾ ਸਕੇ। ਅੱਜ ਇਸ ਜਗ੍ਹਾ ਤੇ ਪਾਕ ਰੂਹ ਅਚੰਭੇ ਕੰਮ ਕਰਨ ਜਾ ਰਿਹਾ ਹੈ, ਬਹੁਤ ਜ਼ਬਰਦਸਤ ਅਚੰਭੇ ਕੰਮ ਕਰਨ ਜਾ ਰਿਹਾ ਪਾਕ ਰੂਹ ਇਸ ਜਗ੍ਹਾ ਤੇ। ਔਰ ਕਹਿੰਦਾ ਫਿਰ ਜਦੋਂ ਭਰਪੂਰ ਹੋ ਗਏ ਪਾਕ ਰੂਹ ਦੇ ਨਾਲ, ਕਹਿੰਦਾ ਪਰਮੇਸ਼ਵਰ ਦਾ ਵਚਨ ਫਿਰ ਉਹ ਦਲੇਰੀ ਦੇ ਨਾਲ ਸੁਣਾਉਣ ਲੱਗ ਗਏ। ਹੁਣ ਨੇਜਾ ਕਰਨ ਵਾਲਿਆਂ ਦੀ ਜਿਹੜੀ ਮੰਡਲੀ ਸੀਗੀ ਉਹ ਆਪਣੀਆਂ ਆਪਣੀਆਂ ਗੱਲਾਂ ਨਹੀਂ ਕਰਦੀ। ਬਈ ਇੱਕ ਕਹਿੰਦਾ ਏਦਾਂ ਕਰੀਏ, ਆਪਾਂ ਏਦਾਂ ਕਰ ਲਿਆ ਕਰੀਏ, ਦੂਜਾ ਕਹਿੰਦਾ ਨਹੀਂ ਨਹੀਂ ਤੈਨੂੰ ਕਿੱਥੇ ਪਤਾ ਆ, ਮੇਰੇ ਹਿਸਾਬ ਨਾਲ ਕਰ, ਏਦਾਂ ਨਹੀਂ ਕਰਨਾ। ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਤਭੇਦ ਨਹੀਂ ਆ। ਨੇਚਾ ਕਰਨ ਵਾਲਿਆਂ ਦੀ ਮੰਡਲੀ ਇੱਕ ਮਨ ਹੋ ਗਈ, ਉਹ ਇੱਕ ਦੂਜੇ ਦੀਆਂ ਗੱਲਾਂ ਦੇ ਨਾਲ ਸਹਿਮਤ ਹੋਣ ਲੱਗ ਗਏ, ਸਗੋਂ ਸਹਿਮਤ ਹੋ ਗਏ। ਕਹਿੰਦਾ ਉਹਨਾਂ ਨੇ ਆਪਣੀਆਂ ਚੀਜ਼ਾਂ ਨੂੰ ਆਪਣੀਆਂ ਨਹੀਂ ਜਾਣਿਆ ਵੀ ਹਾਏ ਮੇਰੇ ਨਿਆਣੇ ਜੇ ਮੈਂ ਚਰਚ ਜਾ ਕੇ ਬਹਿ ਗਿਆ ਹਾਏ ਹਾ ਮੇਰੇ ਨਿਆਣਿਆਂ ਦਾ ਕੀ ਬਣੂਗਾ, ਵਿਚਾਰੇ ਮੇਰੇ ਨਿਆਣੇ, ਮੈਂ ਤਾਂ ਫੁੱਲਾਂ ਵਾਂਗ ਪਾਲੇ ਆ, ਮੈਂ ਤਾਂ ਆਪਣੀ ਜਾਨ ਨਾਲੋਂ ਵੱਧ ਰੱਖੇ ਆ। ਵਚਨ 'ਚ ਲਿਖਿਆ ਜਿਹੜਾ ਪਰਮੇਸ਼ਵਰ ਨੂੰ ਛੱਡ ਆਪਣੀ ਜਾਨ ਕਿਸੇ ਹੋਰ ਨੂੰ ਗਿਣਦਾ ਆ ਉਹ ਆਪਣੀ ਜਾਨ ਦਾ ਨਾਸ਼ ਕਰਦਾ ਆ। ਤੁਹਾਡੀ ਜਾਨ ਪਰਮੇਸ਼ਵਰ ਹੋਣਾ ਚਾਹੀਦਾ ਹੈ, ਤੁਹਾਡੀ ਜ਼ਿੰਦਗੀ ਦੀ ਪਹਿਲ ਪਰਮੇਸ਼ਵਰ ਹੋਣਾ ਚਾਹੀਦਾ ਹੈ। ਤੁਹਾਨੂੰ ਪੁੱਤ ਕਿੱਥੋਂ ਮਿਲੇ ਆ, ਕਿੰਨੇ ਦਿੱਤੇ ਆ? ਪਰਮੇਸ਼ਵਰ ਨੇ ਦਿੱਤੇ ਆ। ਉਹ ਧੀਆਂ ਤੁਹਾਨੂੰ ਕਿੰਨੇ ਦਿੱਤੀਆਂ ਆ? ਪਰਮੇਸ਼ਵਰ ਨੇ ਦਿੱਤੀਆਂ ਆ। ਔਰ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਨੇ ਦਿੱਤੀਆਂ ਉਹਨਾਂ ਦੀ ਹਿਫਾਜ਼ਤ ਵੀ ਪਰਮੇਸ਼ਵਰ ਆਪ ਕਰੂਗੇ। ਹਾਲੇਲੂਇਆ। ਉਹਨਾਂ ਨੇ ਕੋਈ ਵੀ ਚੀਜ਼ ਜਿਹੜੀ ਇਹ ਨਹੀਂ ਕਿਹਾ ਹਾਏ ਮੇਰਾ ਘਰ, ਹਾਏ ਮੇਰੇ ਡੰਗਰ, ਹਾਏ ਸਾਰੀ ਉਮਰ ਮੈਂ ਕਮਾਈ ਕਰਕੇ ਮਸੀਂ ਦੋ ਕੋਠੇ ਛੱਤੇ ਸੀ, ਹੁਣ ਇਹ ਕਹਿੰਦੇ ਆ ਪ੍ਰਚਾਰ ਕਰੋ, ਚਰਚ ਦੇ ਕੰਮਾਂ ਦੇ ਲਈ ਆ ਜਾਓ। ਉਹਨਾਂ ਨੇ ਪਰਵਾਹ ਨਹੀਂ ਕੀਤੀ। ਕਹਿੰਦਾ ਜਿਹੜੇ ਮਾਲਦਾਰ ਸੀਗੇ, ਜ਼ਮੀਨਾਂ ਵਾਲੇ ਸੀ, ਘਰਾਂ ਜਗੀਰਾਂ ਵਾਲੇ ਸੀ, ਕਹਿੰਦਾ ਉਹ ਵੇਚ ਵੱਟ ਕੇ
ਕੰਨਾਂ 'ਚ ਧਰ ਦਿੰਦੇ ਸੀ ਔਰ ਜਿੱਦੂ ਜਿੱਦਾਂ ਦੀ ਲੋੜ ਹੁੰਦੀ ਸੀ ਉਹਦੇ ਅਕੋਰਡਿੰਗਲੀ ਉਸ ਧਨ ਦੌਲਤ ਦਾ ਇਸਤੇਮਾਲ ਕੀਤਾ ਜਾਂਦਾ ਸੀ। ਅਸੀਂ ਤੁਹਾਨੂੰ ਇਹ ਨਹੀਂ ਕਹਿ ਰਹੇ ਜਾ ਕੇ ਆਪਣੀਆਂ ਜ਼ਮੀਨਾਂ ਵੇਚ ਦਿਓ, ਪਰ ਅਸੀਂ ਤੁਹਾਨੂੰ ਇਹ ਕਹਿੰਨੇ ਜਿਹੜੇ ਤੁਹਾਡੇ ਜ਼ਮੀਰ ਵਿਕ ਚੁੱਕੇ ਆ ਉਹਨਾਂ ਨੂੰ ਵਾਪਸ ਪ੍ਰਾਪਤ ਕਰਕੇ ਪਰਮੇਸ਼ਵਰ ਦੇ ਕੰਮਾਂ ਦੇ ਲਈ ਕਾਇਮ ਹੋ ਜਾਓ। ਦੇਖੋ ਮੈਂ ਬੜੇ ਸਾਫ਼ ਤੇ ਸਪਸ਼ਟ ਅੱਖਰਾਂ ਦੇ ਵਿੱਚ ਤੁਹਾਨੂੰ ਕਲੀਸੀਆ ਇੱਕ ਗੱਲ ਕਹਿਣੀ ਚਾਹੁੰਦੀ ਆ, ਚਾਹੇ ਜਿੱਥੇ ਵੀ ਕੋਈ ਸੁਣ ਰਿਹਾ ਆ, ਚਾਹੇ ਓਪਨ ਡੋਰ ਚਰਚ ਦੇ ਆ, ਚਾਹੇ ਕਿਸੇ ਵੀ ਤੁਸੀਂ ਚਰਚ ਨਾਲ ਬਿਲੋਂਗ ਕਰਦੇ ਆ, ਪਰ ਮੈਂ ਯਕੀਨ ਰੱਖਦੀ ਆ ਸਾਡਾ ਸਾਰਿਆਂ ਦਾ ਜਿਹੜਾ ਮੇਨ ਸਾਡਾ ਸੰਪਰਕ ਆ ਉਹ ਪ੍ਰਭੂ ਯਿਸੂ ਮਸੀਹ ਜੀ ਦੇ ਨਾਲ ਆ ਤੇ ਪਰਮੇਸ਼ਵਰ ਨੇ ਆਪਣੇ ਮਨ ਦੇ ਅਨੁਸਾਰ ਸਾਨੂੰ ਆਜੜੀ ਦਿੱਤੇ ਆ। ਵਚਨ ਡਿਕਲੇਅਰ ਕਰਦਾ ਕਿ ਦਿਨ ਬੁਰੇ ਆ ਤੇ ਜਦੋਂ ਕਦੇ ਵੀ ਤੁਹਾਨੂੰ ਮਾੜੀ ਜਿਹੀ ਵੀ ਭਿਣਕ ਪੈਂਦੀ ਆ ਕਿ ਚਰਚ ਜਾਂ ਕੋਈ ਕਿਸੇ ਵੀ ਤਰੀਕੇ ਨਾਲ ਸਮਝਦਾਰ ਨੂੰ ਇਸ਼ਾਰਾ ਕਾਫੀ ਕਿਸੇ ਵੀ ਤਰ੍ਹਾਂ ਦਾ ਖਤਰਾ ਆ, ਜੀਆ ਜੰਤ ਸਮੇਤ ਆਣ ਕੇ ਚਰਚ ਦੇ ਵਿੱਚ ਬੈਠ ਜਾ ਕਰੋ, ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਆ ਕਰੋ, ਕੈਦਾਂ ਦੇ ਵਿੱਚੋਂ ਵੀ ਪਰਮੇਸ਼ਵਰ ਦੇ ਦਾਸ ਬਾਹਰ ਆ ਜਾਂਦੇ ਪ੍ਰਭੂ ਯਿਸੂ ਜੀ ਦੇ ਨਾਮ 'ਚ, ਬੂਹੇ ਆਪਣੇ ਆਪ ਖੁੱਲ ਜਾਂਦੇ ਆ। ਰਸੂਲਾਂ ਦੇ ਕੰਮ 'ਚ ਜਦੋਂ ਆਪਾਂ ਪੜ੍ਹਦੇ ਹਾਂ, ਜਦੋਂ ਪਤਰਸ ਹੋਣੀ ਜੇਲ੍ਹ ਦੇ ਵਿੱਚ ਸੀਗੇ ਤੇ ਉਹਨਾਂ ਦੀ ਵੱਡੀ ਚੌਕਸੀ ਦੇ ਨਾਲ ਰਾਖੀ ਕੀਤੀ ਜਾਂਦੀ ਸੀ ਉਸ ਜਗ੍ਹਾ ਤੇ, ਤੇ ਪਤਰਸ ਨੂੰ ਇੱਕ ਦੂਤ ਛਡਾਉਣ ਦੇ ਲਈ ਪਰਮੇਸ਼ਵਰ ਨੇ ਉੱਥੇ ਭੇਜਿਆ ਤੇ ਪਤਰਸ ਨੂੰ ਨਾ ਕੁਛ ਸਮਝ ਜਿਹੀ ਨਹੀਂ ਆ ਰਹੀ ਸ਼ੁਰੂ ਦੇ ਵਿੱਚ ਵੀ ਮੈਂ ਦਰਸ਼ਨ ਦੇਖ ਰਿਹਾ ਆ, ਮੇਰੇ ਨਾਲ ਹਕੀਕਤ ਵਿੱਚ ਹੋ ਰਿਹਾ ਕੀ ਹੋ ਰਿਹਾ, ਤੇ ਵਚਨ ਦੇ ਵਿੱਚ ਲਿਖਿਆ ਕਹਿੰਦਾ ਉਹਨੇ ਪੈਰੀਂ ਜੁੱਤੀ ਪਾਈ ਉਹ ਬੈਠਾ। ਤੁਸੀਂ ਇੱਦਾਂ ਕਰਿਓ, ਘਰੇ ਜਾ ਕੇ ਰਸੂਲਾਂ ਦੇ ਕੰਮ ਉਹਦਾ 12 ਨੰਬਰ ਅਧਿਆਏ ਪੜ੍ਹ ਲਿਓ, ਫਿਰ ਤੁਹਾਨੂੰ ਪੂਰੀ ਸਟੋਰੀ ਸਮਝ ਆ ਜਾਣੀ ਆ। ਫਿਰ ਉਹ ਜਦੋਂ ਚੰਗੀ ਤਰ੍ਹਾਂ ਸੋਵਨ ਹੋਇਆ, ਜਦੋਂ ਨੀਂਦ 'ਚੋਂ ਜਾਗਿਆ ਤੇ ਉਹਨੇ ਦੇਖਿਆ ਤਾਂ ਸੱਚੀ ਮੁੱਚੀ ਆ, ਤੇ ਉਹ ਕੈਦ ਦੇ ਵਿੱਚੋਂ ਬਾਹਰ ਆਇਆ ਤੇ ਜਦੋਂ ਉਹਨੇ ਜਾ ਕੇ ਦਰਵਾਜ਼ਾ ਖੜਕਾਇਆ ਜਿੱਥੇ ਉਹ ਇਕੱਠੇ ਹੁੰਦੇ ਸੀਗੇ, ਤਾਂ ਇੱਕ ਭੈਣ ਜਿਹੜੀ ਆ ਉਹ ਦਰਵਾਜ਼ਾ ਖੋਲਣ ਦੇ ਲਈ ਆਈ। ਉਹਨੇ ਹੌਲੀ ਦਿਨੀ ਪੁੱਛਿਆ ਵੀ ਕੌਣ ਆ, ਤੇ ਉਹਨੇ ਕਿਹਾ ਦੱਸਿਆ ਵੀ ਮੈਂ ਕੌਣ ਆ, ਪਤਰਸ ਆ, ਤੇ ਉਹਨੇ ਨਾਲ ਇਹ ਵੀ ਕਿਹਾ ਵੀ ਰੌਲਾ ਨਾ ਪਾਈ। ਉਹ ਜਾ ਕੇ ਅੰਦਰ ਦੱਸਦੀ ਆ ਤੇ ਜਿਹੜੇ ਬਾਕੀ ਦੇ ਆ ਉਹਨਾਂ ਨੂੰ ਯਕੀਨ ਜਿਹਾ ਨਹੀਂ ਹੋ ਰਿਹਾ, ਪਰ ਜਦੋਂ ਤੁਸੀਂ ਇਸ ਚੈਪਟਰ ਨੂੰ ਪੜ੍ਹੋਗੇ ਲਿਖਿਆ ਆ ਕਿ ਉਹਨੇ ਫਿਰ ਦੱਸਿਆ ਵੀ ਕਿੱਦਾਂ ਕਿੱਦਾਂ ਪਰਮੇਸ਼ਵਰ ਨੇ ਉਹਨਾਂ ਨੂੰ ਉਸ ਕੈਦ ਦੇ ਵਿੱਚੋਂ ਕੱਢਿਆ ਆ। ਜਦੋਂ ਤੁਸੀਂ ਇਸ ਚੈਪਟਰ ਨੂੰ ਪੜ੍ਹੋਗੇ ਤਾਂ ਤੁਸੀਂ ਦੇਖਿਓ ਉਹ ਜਿਹੜੀ ਸੰਗਤ ਆ ਨਾ ਉਹ ਆਪਣੇ ਆਪਣੇ ਘਰੇ ਬੈਠੀ ਪਤਰਸ ਹੋਣਾ ਦੇ ਲਈ ਪ੍ਰਾਰਥਨਾ ਨਹੀਂ ਸੀ ਕਰ ਰਹੀ, ਇੱਕ ਜਗ੍ਹਾ ਤੇ ਇਕੱਠੀ ਸੀਗੀ। ਜ਼ਰੂਰਤ ਦੇ ਵੇਲੇ ਸਾਨੂੰ ਇੱਕ ਜਗ੍ਹਾ ਤੇ ਇਕੱਠੇ ਹੋਣ ਦੀ ਜ਼ਰੂਰਤ ਆ। ਵਚਨ ਦੇ ਵਿੱਚ ਲਿਖਿਆ ਸੰਤਾਂ ਦੀਆਂ ਜ਼ਰੂਰਤਾਂ ਦੇ ਸਾਂਝੀ ਹੋਵੋ। ਸੰਤਾਂ ਦੀਆਂ ਜ਼ਰੂਰਤਾਂ ਲੋੜ ਦੇ ਲਈ ਨਹੀਂ ਆ, ਸੰਤਾਂ ਦੀਆਂ ਜ਼ਰੂਰਤਾਂ ਸੰਗਤਾਂ ਵੀ ਆ, ਸੰਤਾਂ ਦੀਆਂ ਜ਼ਰੂਰਤਾਂ ਤੁਸੀਂ ਵੀ ਹੋ। ਜਿੱਥੇ ਬੰਦੇ ਖੜੇ ਹੋ ਸਕਦੇ ਆ ਨਾ ਉੱਥੇ ਨੋਟ ਕੰਮ ਨਹੀਂ ਕਰਦੇ, ਜਿੱਥੇ ਤੁਸੀਂ ਕੰਮ ਕਰ ਸਕਦੇ ਹੋ ਉੱਥੇ ਤੁਹਾਡੀ ਥਾਂ ਤੇ ਦਿਹਾੜੀ ਉੱਤੇ ਭੇਜਿਆ ਹੋਇਆ ਕੋਈ ਬੰਦਾ ਕੰਮ ਨਹੀਂ ਕਰ ਸਕਦਾ। ਅੱਜ ਕੱਲ ਮੀਡੀਆ ਦਾ ਯੁੱਗ ਆ, ਕੋਈ ਵੀ ਚੀਜ਼ ਹੁੰਦੀ ਆ ਉਸੇ ਵੇਲੇ ਪਤਾ ਲੱਗ ਜਾਂਦਾ ਆ। ਮੈਂ ਕਹਿੰਦੀ ਕੋਈ ਚੀਜ਼ ਕਿਤੇ ਵੀ ਹੋਵੇ ਤੁਸੀਂ ਆਪਣੀ ਕਲੀਸੀਆ ਦੇ ਵਿੱਚ ਉਦੋਂ ਹੀ ਹਾਜ਼ਰ ਹੋਣੇ ਚਾਹੀਦੇ ਆ, ਪ੍ਰਾਰਥਨਾ ਕਰਨ ਦੇ ਵਿੱਚ ਲੱਗ ਜਾਓ। ਤੁਹਾਡੀ ਕਲੀਸੀਆ ਤਾਂ ਸੁਰੱਖਿਅਤ ਆ, ਜਿੱਥੇ ਰੋਂਗ ਹੋ ਰਿਹਾ ਤੁਹਾਡੀਆਂ ਪ੍ਰਾਰਥਨਾਵਾਂ ਦੇ ਨਾਲ ਉੱਥੇ ਵੀ ਰਾਈਟ ਹੋ ਜੂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਇਹ ਤਾਕਤ ਆ ਪ੍ਰਾਰਥਨਾਵਾਂ ਦੀ। ਵਚਨ 'ਚ ਲਿਖਿਆ ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੋਣਗੇ ਮੈਂ ਉਹਨਾਂ ਦੇ ਦਰਮਿਆਨ ਆ। ਤੇ ਜਦੋਂ ਅਸੀਂ ਹਜ਼ਾਰਾਂ ਤੇ ਲੱਖਾਂ ਲੋਕ ਆਪਣੀਆਂ ਆਪਣੀਆਂ ਚਰਚਾਂ ਦੇ ਨਾਲ ਆਪਣੇ ਪਾਸਵਾਨਾਂ ਦੇ ਨਾਲ ਖੜੇ ਹੋਈਏ, ਕਾਲ ਤੇ ਕਾਲ ਕਰੋ, ਅੱਜ ਕੱਲ ਹਰੇਕ ਚਰਚ ਦੇ ਵਿੱਚ ਆਪਣੇ ਪ੍ਰੇਅਰ ਟਾਵਰਸ ਆ, ਆਪਣੇ ਪ੍ਰੇਅਰ ਟਾਵਰਸ ਨੂੰ ਕਾਲ ਕਰੋ, ਪੁੱਛੋ ਕਿ ਦੱਸੋ ਜੀ ਕੀ ਜ਼ਰੂਰਤ ਆ, ਕਿਵੇਂ ਅਸੀਂ ਚਰਚ ਦੇ ਵਿੱਚ ਯੂਜ਼ ਕੀਤੇ ਜਾ ਸਕਦੇ ਆ, ਤੁਸੀਂ ਅੰਡਰਸਟੈਂਡ ਕਰ ਸਕਦੇ ਆ ਕਿ ਤੁਹਾਨੂੰ ਕੀ ਕਿਹਾ ਜਾ ਰਿਹਾ ਆ, ਕਿਉਂਕਿ ਤੁਸੀਂ ਸਾਰੇ ਸਮਝਦਾਰ ਆ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਚੁਣੇ ਹੋਏ ਹੋ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ
पहला कुरंथिया ओदा एक नंबर अध्याय ते ओदी 10 तो 12 नंबर पंक्ति दे विच और जिद्दां आपां पिछले चैप्टर दे विच रसूलां दे काम दे विच जिहड़ा 4 नंबर अध्याय दे विच आपां देखिया 25 तो 35 तक लास्ट दे विच आपां देखिया कि उन्होंने अपनियां चीज़ां दा भी सरफा नहीं कीता। तो याद रखो जो चर्च के जरूरत पै जाए कलीसिया के जरूरत पै जाए तो फिर अपन चीज़ों अपन नहीं मसीह दियाँ समझ के फिर एक दूजे के नाल शेयर कर लैनिया है। हालेलुया किन्ने जाने इस चीज़ लई इस काम लई तैयार आ। प्रभु मैं प्रार्थना करती हाँ जिन्हें ने हाथ खड़े किए इन्हों के हाथों के उत्ते परमेश्वर के नाम की मोर लग जाए मेरे प्रभु जी और कोई दुष्ट आत्मा इन्हों डिसीव ना कर सके भरमा ना सके। प्रभु सचमुच तुसी इन्हों के मन अंदर ऐसा प्रेम पा दो मेरे पिता परमेश्वर के सचमुच इन्हों चेलिया के वाग जे पवित्र बाइबल के बेच आ उदा ही मसीहत के बेच एक काम करने वाले हो जाए प्रभु यीशु जी के नाम के। पहला कुरंथिया ओदा एक नंबर अध्याय ओदी 10 तो 12 नंबर पंक्ति हे भरावो साडे प्रभु यीशु मसीह दे नाम दा वास्ता देके मैं तुहाडे अगे बेनती करदा। इत्थे संत पौलुस जिहड़े आ बेनती कर रहे आ कहिंदा जो तुसी सबे इक्को गल बोलो किन्नियां गल्लां बोलो इक्को गल बोलो अते तुहाडे विच फोटक ना बैण सगो एक मन अते एक विचार विच पूरे हो जाओ। हुण इक्को गल आपां किद्दां बोलांगे ते एक मन आपां किद्दां होवांगे जदों आपां ओ चरवाहे जिहड़े परमेश्वर ने अपने लई खड़े कीते आ जदों आपां उहनां दी आवाज़ नूं सुणांगे उहनां दे वल्लों दित्ती होई सलाह जिहड़ी कलीसिया नूं दित्ती जावे उहदे उत्ते सारे हां ते आमीन बोल के परमेश्वर दे दास दे नाल खड़े हो जाण ते समझ लो फिर सारे एक मन हो गए सारे इक्को गल बोलण वाले हो गए ते इक्को विचार नूं पूरियां करन वाले हो गए। कहिंदा मेरा कहना यह है जो तुहाडे विच्चों हरेक आखदा है भई मैं पौलुस दा जां मैं अपौलुस दा जां कैफास दा जां मसीह दा हां भला मसीह बंडिया होया है कि पौलुस तुहाडे लई सलीब दित्ता गया जां पौलुस दे नाम उत्ते बपतिस्मा दित्ता गया सी। इहदा बहुत गहरा मतलब आ। कहना मेरा कहना आ भी तुसी कहने असी पेंडी चले जाने असी शहर चले जाने असी चिट्टे रंग दे गिरजे च जाने असी लाल रंग दे गिरजे च जाने असी शेड वाले च जाने असी तंबू वाले च जाने। कहना कोई कहना मैं पौलुस दा आ कोई कहना मैं अपौलुस दा आ। कहना कि तुहाडे लई पौलुस सलीब ते चढ़िया सी जां पौलुस दे नाम च तुहानू बपतिस्मा दित्ता गया भावे तुसी चिट्टे रंग दे गिरजे विच जाने तद भी यीशु मसीह तुहाडे लई सलीब दे उत्ते गए आ चाहे तुसी शेड वाली चर्च दे विच बैठदे तद भी तुहाडे लई यीशु मसीह ही सलीब दे उत्ते गए चाहे तुसी तंबूआं वालियां चर्चां दे विच बैठदे आ तद भी प्रभु यीशु मसीह ही तुहाडे गुनाहां दे लई बलिदान होए ते भावे तुसी घरां दे विच छोटे झुंडां दे विच बेनतियां प्रार्थनावां ते आराधना करदे आ तद भी तुहाडे लई प्रभु यीशु मसीह ही बलिदान होए और जदों तुसी बाप बेटा पाक रूह दे नाम च बपतिस्मा लैंदे आ नवा जन्म तां तुहानू उदों ही मिलदा आ किसे पादरी दे नाम दे विच नवा जन्म नहीं मिलता। इसलिए जो कदे क्रिश्चियनिटी का मसला आ जाए साड़ी कम्युनिटी का मसला आ जाए उदो ये ना सोचो मैं अंग्रेजी बोलने वाला पंजाबी बोलने वाला फस्को ते उर्दू बोलने वाला हाँ उदो बस इको चेता रखो कि मेरे मसीह के काम नू रोकिया जा रहा है मेरे प्रभु दे विरुद्ध आ चीज बोली जा रही है उदो सब यूनिटी दे विच आ जाओ खाने भावे असी अपने घरां दे विच आ जींदे असी मसीह दे लई आ उहदा दित्ता खाने आ उहदे गुण गावांगे इक मन होवांगे इक बोली बोलांगे इक विचार नूं पूरा करांगे और साडे विचों पवित्र बाइबल जिहड़ी आ उह नजर आऊगी प्रभु यीशु मसीह जी दे नाम दे विच। इब्रानियां दी किताब ओदा 10 नंबर अध्याय ओदी 25 नंबर पंक्ति दे विच देखदे आ अते आपस विच इकट्ठे होण नूं ना छड्डिए। छुट्टियां बहुत मारदे तुसी
ਤੇ ਬਚਨ ਕਹਿੰਦਾ ਆਪਸ ਵਿੱਚ ਇਕੱਠੇ ਹੋਣ ਨੂੰ ਨਾ ਛੱਡੀਏ ਸੰਗਤ ਕਰਨੀ ਨਾ ਛੱਡੀਏ ਜਿਵੇਂ ਕਈਆਂ ਦਾ ਦਸਤੂਰ ਹੈ ਸਗੋਂ ਇੱਕ ਦੂਏ ਨੂੰ ਉਪਦੇਸ਼ ਕਰੀਏ ਅਤੇ ਇਹ ਉਨਾ ਹੀ ਵਧੇਕ ਹੋਵੇ ਜਿੰਨਾ ਤੁਸੀਂ ਵੇਖਦੇ ਹੋ ਭਈ ਉਹ ਦਿਨ ਨੇੜੇ ਆਉਂਦਾ ਹੈ ਜਿੰਨਾ ਤੁਸੀਂ ਅੰਤਲੇ ਦਿਨ ਨੂੰ ਨੇੜੇ ਆਉਂਦਾ ਦੇਖਦੇ ਆ ਤੁਹਾਡਾ ਮਸੀਹ ਵਿੱਚ ਇਕੱਠੇ ਹੋਣਾ ਵੱਧਦਾ ਜਾਵੇ ਤੁਹਾਡਾ ਪ੍ਰਾਰਥਨਾ ਕਰਨਾ ਇਕੱਠੇ ਬੈਠ ਕੇ ਵੱਧਦਾ ਜਾਵੇ ਤੁਹਾਡਾ ਪ੍ਰਭੂ ਭੋਜ ਇਕੱਠੇ ਬੈਠ ਕੇ ਕਰਨਾ ਵੱਧਦਾ ਜਾਏ ਮਸੀਹ ਦੇ ਮੌਤ ਦਾ ਪ੍ਰਚਾਰ ਮਸੀਹ ਦੇ ਕੰਮਾਂ ਦਾ ਪ੍ਰਚਾਰ ਮਸੀਹ ਦੇ ਵਚਨਾਂ ਦਾ ਪ੍ਰਚਾਰ ਕਰਨਾ ਤੁਹਾਡਾ ਓਨਾ ਹੀ ਵੱਧਦਾ ਜਾਏ ਕਹਿੰਦਾ ਇਕੱਠੇ ਹੋਣਾ ਨਾ ਛੱਡੀਏ ਹਾਲਾਤ ਦੇਖ ਕੇ ਤੁਹਾਡੀ ਪ੍ਰੀਤ ਠੰਡੀ ਨਾ ਹੋ ਜਾਵੇ ਵੀ ਚਰਚ ਨੂੰ ਜਾਈਏ ਕਿ ਨਾ ਜਾਈਏ ਵਚਨ ਚ ਲਿਖਿਆ ਜੇ ਤੁਸੀਂ ਮੇਰਾ ਇਨਕਾਰ ਕਰੋਗੇ ਮੈਂ ਵੀ ਤੁਹਾਡਾ ਇਨਕਾਰ ਕਰ ਦੂੰਗਾ ਤੇ ਮੈਂ ਯਕੀਨ ਕਰਦੀ ਤੁਸੀਂ ਇੰਨੇ ਮਤਲਬ ਪ੍ਰਸਤ ਤਾਂ ਹੈ ਨਹੀਂ ਕਿ ਸਿਰਫ ਤੁਸੀਂ ਸ਼ਿਫਾ ਲਈ ਆਉਂਦੇ ਹੋਵੋ ਤੇ ਸ਼ਿਫਾ ਦੇਣ ਵਾਲੇ ਦੇ ਨਾਲ ਪਿਆਰ ਨਾ ਕਰਦੇ ਹੋਵੋ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇੰਨੇ ਮਤਲਬ ਪ੍ਰਸਤ ਹੋ ਸਕਦੇ ਆ ਮੈਂ ਯਕੀਨ ਕਰਦੀ ਹਾਂ ਕਿ ਜਿਹਨੇ ਤੁਹਾਨੂੰ ਸ਼ਿਫਾ ਦਿੱਤੀ ਆ ਉਹਦੇ ਨਾਲ ਤੁਸੀਂ ਪਿਆਰ ਵੀ ਕਰਦੇ ਆ ਜਿਹੜਾ ਤੁਹਾਨੂੰ ਛੁਟਕਾਰਾ ਦਿੰਦਾ ਆ ਉਹਦੇ ਨਾਲ ਤੁਸੀਂ ਪਿਆਰ ਵੀ ਕਰਦੇ ਆ ਜਿਹਨੇ ਤੁਹਾਡੇ ਖਾਲੀ ਜਿਹੜੇ ਭੰਡਾਰੇ ਸੀ ਉਹਨਾਂ ਨੂੰ ਭਰ ਦਿੱਤਾ ਆ ਉਹਦੇ ਨਾਲ ਤੁਸੀਂ ਪਿਆਰ ਵੀ ਕਰਦੇ ਆ ਜਿਹੜਾ ਅੱਜ ਤੱਕ ਤੁਹਾਡੇ ਨਾਲ ਖੜਾ ਆ ਤੇ ਤੁਸੀਂ ਵੀ ਉਹਦੇ ਕੰਮਾਂ ਦੇ ਲਈ ਖੜੇ ਆ ਕਿਉਂਕਿ ਤੁਸੀਂ ਉਹਨੂੰ ਪਿਆਰ ਕਰਦੇ ਆ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕ ਪਰਮੇਸ਼ਵਰ ਦੇ ਚੋਣ ਵਾਲਿਆਂ ਦੇ ਨਾਲ ਹੁੰਦੀ ਰਹੇ ਆਮੇਨ ਜਿਹੜੇ ਦੁਸ਼ਟ ਆਤਮਾ ਦੇ ਪੀੜਤ ਨੇ ਪ੍ਰਭੂ ਜੀ ਆ ਗਿਰੇ ਆ ਗਿਰੇ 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 ਪੁੱਤਰ ਪ੍ਰਭੂ ਦੇ ਨਾਮ ਦੇ ਵਿੱਚ ਸੇਵਕਾਈ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਦਾਨ ਰਾਸ਼ੀਆਂ ਇਸ ਪਤੇ 'ਤੇ ਭੇਜ ਸਕਦੇ ਹੋ।